हाँ जी, तो स्टार्ट कर दीजिए अपना। तो सबसे पहले अपन स्टार्ट करेंगे टास्क टू तो करेंगे। वैसे आज अपन मेन टास्क टू करना, क्योंकि तो आज अपन स्टेटमेंट तो नहीं करनी जेड़ा तुसी लिखो, क्योंकि तो थोड़ा कल मॉक टेस्ट था। तो लिखने वाला टास्क मैं तो कल सेंड करूंगा मॉर्निंग 9 o'clock, ठीक है जी। जिंदे टास्क 1 से 2 दोनों इकट्ठे हो जाएंगे। सो हम आप डिस्कस कर दें अज के टास्क सिंपल आंसर। साइमन का लिखा हुआ टास्क है जी, काफी लेवल देखिए बहुत बढ़िया जी। जिंदे तो कोलोकेशंस वगैरह यानी कि वैरायटी ऑफ सेंटेंसेस सारा कुछ देखने को मिलेगा। ठीक है, सम पीपल बाय देयर चिल्ड्रन व्हाट एवर दे आस्क फॉर। कुछ पेरेंट्स कहते यानी कि बाय कर देंगे अपने बच्चों नु जो भी वो मांगते हैं जी, भी कोई भी चीज, तो अपने बच्चों ने कि परमिशन दे देंगे है जी टू व्हाट एवर दे वॉन्ट टू डू वट एवर दे वॉन्ट। कहते जी कई पेरेंट्स होंगे अपने बच्चों वो चीजा लै देंगे जो भी वो मंगते हैं, तो जो भी उन्होंने बच्चे करना चाहते हैं तो उन्होंने बच्चे वो कह देंगे भी कर लो। समझ लग गई? तो पहला तुहाड़े तो पूछा भी कि यह एक चंगा रास्ता वा जाने कि बच्चे नू रेज करन दा। रेज का मतलब जी बच्चे नू ग्रो करन दा। की एक चंगा रास्ता जी कहते बच्चे नू रेज करन दा जी, थोड़े तो पूछा जी थोड़ी मर्जी। जे थोनू ये रास्ता जाने की जचया कि जो बच्चा मंग लिया जाने की लै दो, जो जो बच्चा करना चाहता करन दो, भी की ये जो तरह का वे आ बच्चे जाने की रेज करन दा कि वो चंगा वा जी। जे तुम लग रहा चंगा तो चंगा कह दो, कारण दस दो का। तो जे तुम लगता कि जी नहीं चंगा है तो जमा ही तुम कह दो भी जाने की स्पॉयल कर दूगा बच्चे ये तो रास्ता है, जहां पेरेंट्स स्पॉयल हो जाएंगे फ्यूचर जहां बच्चा, फिर तुम फिर थोड़ी मर्जी भी तुम यस कहना कि नो। सेकेंड क्वेश्चन आ कि जी कॉन्सिक्वेंसेस की होंगे जी ये स्टाइल दे। स्टाइल ऑफ पेरेंटिंग हैव फॉर चिल्ड्रन एज दे गेट ओल्डर। कहते ये चीज रिजल्ट की निकलने गए जी। कहते व्हाट रिजल्ट्स कुड दिस स्टाइल ऑफ पेरेंटिंग हैव फॉर चिल्ड्रन। कहते जी जेडी जेडी भी ये स्टाइल हैगी पेरेंटिंग दी, जदों बच्चे कहते हैं कि गेट जदों बच्चे यानी कि वड्डे होणगे होर ओल्डर होणगे सिट्टे की निकलणगे जी, दूसरे विच आपां सिट्टे दस देने हैं जी। चलो जाके देखते हैं कि जी राइटर ने किवें लिखिया जी, जाके देखते हैं कि राइटर ने किदां लिखिया। हाँ जी, तो ध्यान नाल देखियो जी। सब तो पहले इंट्रोडक्शन देखांगे आपां जी, जिहदे विच जस्ट पैराफ्रेजिंग कीती हुई है जी। तो की कहिंदे जी? तो कहिंदे जी ये ट्रू आ कि जी सम पेरेंट्स जिहड़े हैगे आ जी, तो देखो तुहानू स्टेटमेंट दे विच कहा सी कि वो बच्चे नू लै दिंदे आ जो भी वो मंगदे आ, जां बच्चे नू वो परमिशन दे दिंदे आ जो भी वो करना चाहुंदे आ। तां राइटर ने एक जी कोलोकेशन बनाती जेडे पेरेंट्स यानी कि बच्चे दी हर एक चीज नू पूरा कर दिंदे होन जरूरत नू, ते जमा भी रोक दे टोक दे ना होन, तां उहदे लई आ एक बनी तनी कोलोकेशन नोट कर लो सारिआं ने। तां कहिंदे जी इह सच आ कि कुझ पेरेंट्स जिहड़े हुंदे आ जी उह काफी ज्यादा परमिसिव होंगे। यदा मतलब कि जेड़े किसी भी गल तो रोकते टोकते नहीं गए जी। तैमूरले वर्ड का मतलब की है काफी ज्यादा। सो एक कोलोकेशन ना नेचुरल जी गल है लैक्सीकल रिसोर्सिस दे विचो बैंड स्कोर काफी ज्यादा लैण च हेल्प करूगी जी, क्योंकि तो ये सारे नु नहीं पता होनी। तो कहिंदे जी ये सच है कि जेड़े जी कुछ पेरेंट्स हैगे आ जी वो जाने की परमिसिव आ काफी ज्यादा, ते कहिंदे जी टेंड टू स्पॉयल देयर चिल्ड्रन, ते ओ बच्चियां नु जाने की वगाड़दे आ जी ओ। कहिंदे वैसे आहा वाली लाइन स्टेटमेंट ने नहीं कहीगी, जे तुसी स्टेटमेंट नू ध्यान नाल जाके देखो उन्होंने कहा सीगा कि जी बिल्कुल आहा जेड़ा हैगा वा जी आ वाला ये तो मैच जाके हो गया इन्दे नाल जन के लाओ वाले नाल। बाय वाले का जिक्र नहीं किया गा, सगो एक गल लिखी पई है टेंड टू स्पॉयल देयर चिल्ड्रन, जो कि स्पॉयल वाली गल तो स्टेटमेंट ने खुद ने कही हुई नहीं जी। कितने ना कितने बैंड स्कोर कट्टे जाने हैं टास्क रिस्पॉन्स दे विच्चों जी, क्योंकि ये चीज थोड़ो स्टेटमेंट कितने कह रहा है कि वो अपने बच्चों को स्पॉयल कर दे है जी। जे मान के चलो जे चीज होनी भी चाहिए सी स्टेटमेंट दे पॉइंट ऑफ व्यू तो थोड़ी होनी चाहिए सी, ये तो दूसरी लाइन च होनी चाहिए सी कि मैं की सोचदा वा जी, ता करके जी आ थोड़ा जे तो गलत हो। इहदी जगह ते लिखना चाहिए सीगा कि वो हर एक चीज नू उन्ना मूरे प्रेजेंट कर देंदे आ जन की जिन्ना दी भी उन्हें की डिमांड करते आ। ਤੁਸੀਂ ਵੋਕੈਬ ਲਿਖ ਸਕਦੇ ਸੀਗੇ ਜੀ ਕਿ ਉਹਨਾਂ ਦੀ ਹਰ ਇੱਕ ਡਿਮਾਂਡ ਨੂੰ ਕੀ ਕਰ ਦਿੰਦੇ ਆ ਫੁਲਫਿਲ ਕਰ ਦਿੰਦੇ ਆ ਜੀ। ਆ ਬਾਏ ਦੀ ਉਹ
ਕੀ ਹੋ ਜਾਣੀ ਸੀਗੀ, ਪੈਰਾਫਰੇਜ਼ਿੰਗ ਹੋ ਜਾਣੀ ਸੀਗੀ। ਸੋ ਟੈਂਡਰ ਟੂ ਸਪੋਇਲ ਦੇਅਰ ਚਿਲਡਰਨ, ਇਹ ਸਟੇਟਮੈਂਟ ਨੇ ਤਾਂ ਕਿਹਾ ਹੀ ਨਹੀਂ ਗਾ ਜੀ। ਜਾਂ ਪਹਿਲੀ ਲਾਈਨ ਜਿਹੜੀ ਹੈਗੀ ਆ ਰਾਈਟਰ ਦੇ ਅਕੋਰਡਿੰਗ, ਇਹ ਸਟੇਟਮੈਂਟ ਆ ਜੀ, ਕਿਉਂਕਿ ਰਾਈਟਰ ਦਾ ਜਿਹੜਾ ਨੀ ਕਿ ਓਪੀਨੀਅਨ, ਉਹ ਤਾਂ ਗਾਂਹ ਵਾਲੀ ਲਾਈਨ ਚੋਂ ਸਟਾਰਟ ਹੋਇਆ। ਰਾਈਟਰ ਕਹਿੰਦਾ ਕਿ ਜੀ ਆਹ ਸਾਰੀ ਸਟੇਟਮੈਂਟ ਆ, ਮੈਚ ਕਰਕੇ ਦੇਖੋ, ਇਹ ਸਟੇਟਮੈਂਟ ਥੋੜੀ ਆ ਸਾਰੀ, ਹਾਫ ਸਟੇਟਮੈਂਟ ਜ਼ਰੂਰ ਮੈਚ ਹੋ ਗਈ ਸੀਗੀ। ਬਾਏ ਵਾਲੀ ਦਾ ਜ਼ਿਕਰ ਹੀ ਨਹੀਂ ਕੀਤਾ, ਬਾਏ ਵਾਲੇ ਨੂੰ ਬਦਲ ਕੇ ਲਿਖਤਾ ਟੈਂਡ ਟੂ ਸਪੋਇਲ ਦੈਟ ਚਿਲਡਰਨ, ਜੋ ਕਿ ਸਟੇਟਮੈਂਟ ਨੇ ਕਿਹਾ ਹੀ ਨਹੀਂ ਗਾ ਜੀ। ਤਾਂ ਇਹ ਟਾਸਕ ਰਿਸਪੋਂਸ ਤੋਂ ਬੈਨ ਕੱਟੇ ਗਏ ਜੀ। ਤਾਂ ਮੇਰੇ ਓਪੀਨੀਅਨ ਚ ਕਹਿੰਦੇ ਜੇ ਦੇਖੀਏ ਜੀ, ਤਾਂ ਕਹਿੰਦੇ ਜੀ ਇਹ ਇੱਕ ਯਾਨੀ ਕਿ ਗੁੱਡ ਪੇਰੈਂਟਿੰਗ ਸਟਾਈਲ ਨਹੀਂ ਗਾ। ਇਹ ਹੁਣ ਪਹਿਲੇ ਕੁਐਸਚਨ ਦਾ ਰਿਪਲਾਈ ਕੀਤਾ ਇਹਨਾਂ ਨੇ, ਦੱਸਣਗੇ ਬੀਪੀ ਵਨ ਦੇ ਵਿੱਚ ਚੰਗੀ ਤਰ੍ਹਾਂ ਰਿਪਲਾਈ ਕਰਤਾ ਪਹਿਲੇ। ਤੇ ਨਾਲ ਧਿਆਨ ਨਾਲ ਦੇਖੋ ਜੀ, ਨਾਲ ਦੇਖੋ ਕੰਪਾਊਂਡ ਸੈਂਟੈਂਸ ਲਾਇਆ ਜੀ। ਆਹ ਵਾਲੀ ਕੰਜੰਕਸ਼ਨ ਜਦੋਂ ਜੋੜ ਰਹੀ ਹੋਵੇ ਦੋ ਨੂੰ, ਮੂਹਰੇ ਕੌਮਾ ਲੱਗਿਆ ਪਿਆ ਹੋਵੇ, ਇਹ ਕੰਪਾਊਂਡ ਸੈਂਟੈਂਸ ਹੁੰਦਾ। ਤੇ ਹੁਣ ਕਹਿੰਦੇ ਇਹਦੇ ਕਹਿੰਦੇ ਹਾਂਜੀ, ਕਹਿੰਦੇ ਕੈਨ ਹੈਵ ਹਾਂਜੀ ਰੇਂਜ ਆਫ ਨੈਗੇਟਿਵ ਲੌਂਗ ਟਰਮ ਕੌਨਸੀਕੁਐਂਸਿਸ। ਦੂਜੇ ਦਾ ਵੀ ਰਿਪਲਾਈ ਕਰਤਾ ਜੀ, ਪਹਿਲੇ ਵਾਲੇ ਚ ਵੀ ਕੀ ਕਹਿਤਾ ਕਿ ਜੀ ਮੈਂ ਮੰਨਦਾ ਨਹੀਂ ਚੰਗਾ, ਪਹਿਲੇ ਦਾ ਰਿਪਲਾਈ ਹੋ ਗਿਆ ਜੀ ਕੁਐਸਚਨ ਦਾ। ਦੂਜੇ ਵਿੱਚ ਕੀ ਕਿਹਾ ਕਿ ਜੀ ਇਹਦੇ ਕਹਿੰਦੇ ਕਾਫੀ ਜ਼ਿਆਦਾ ਲੌਂਗ ਟਰਮ ਕੌਨਸੀਕੁਐਂਸਿਸ ਹੋ ਸਕਦੇ ਆ ਜੀ, ਜੋ ਹੋਣਗੇ ਵੀ ਕਿਵੇਂ ਜੀ ਨੈਗੇਟਿਵ ਹੋਣਗੇ ਜੀ। ਤਾਂ ਹੁਣ ਇਹ ਦੋਨਾਂ ਨੂੰ ਦੱਸਣਾ ਬੀਪੀ ਦੇ ਵਿੱਚ ਆ ਜੀ। ਕੋਲੋਕੇਸ਼ਨਸ ਨੋਟ ਕਰਕੇ ਦੇਖੋ ਤਾਂ ਵਧੀਆ ਲੈਵਲ ਦੀਆਂ ਯੂਜ਼ ਕੀਤੀਆਂ ਜੀ, ਆਹ ਵਾਲਾ ਕੋਲੋਕੇਸ਼ਨ ਬਹੁਤ ਵਧੀਆ ਵਾ, ਗੁੱਡ ਪੇਰੈਂਟਿੰਗ ਸਟਾਈਲ ਆਹ ਵਾਲੀ ਇੱਕ ਕੋਲੋਕੇਸ਼ਨ, ਲੌਂਗ ਟਰਮ ਕੌਨਸੀਕੁਐਂਸਿਸ ਕੋਲੋਕੇਸ਼ਨ ਹੋ ਗਈ ਜੀ। ਰੇਂਜ ਆਫ ਯੂਜ ਕੀਤਾ ਤੁਸੀਂ, ਕੀ ਲਿਖਣਾ ਸੀਗਾ? ਲੋਟ ਆਫ, ਮੈਂ ਨੀ ਲਿਖਣਾ ਸੀਗਾ ਤੁਸੀਂ ਜੀ, ਤੁਸੀਂ ਆ ਦੋ ਵਰਡਸ ਤੋਂ ਗਾਂਹ ਜਾ ਹੀ ਨਹੀਂ ਪਾਉਂਦੇ। ਤਾਂ ਰੇਂਜ ਆਫ ਨੈਗੇਟਿਵ ਲੌਂਗ ਟਰਮ ਕੌਨਸੀਕੁਐਂਸਿਸ, ਹਾਂਜੀ ਜੀ। ਹੁਣ ਜਾ ਕੇ ਦੇਖਦੇ ਆ ਬੀਪੀ ਵਨ ਦੇ ਵਿੱਚ। ਸੋ ਰਾਈਟਰ ਨੇ ਕਿਹਾ ਜੀ ਇੱਕ ਚੰਗੀ ਪੇਰੈਂਟਿੰਗ ਸਟਾਈਲ ਨੀ ਗੀ, ਕਿਵੇਂ ਚੰਗੀ ਨਹੀਂ ਗੀ ਜਾ ਕੇ ਦੇਖਦੇ ਆ ਜੀ। ਹੁਣ ਦੱਸਿਆ ਕਿਵੇਂ ਆ ਜੀ, ਇਹ ਜਾ ਕੇ ਦੇਖਦੇ ਕਿ ਦੱਸਿਆ ਕਿਵੇਂ ਆ ਜੀ, ਕਿਉਂ ਕਹਿ ਰਿਹਾ ਕਿ ਚੰਗੀ ਨਹੀਂ। ਧਿਆਨ ਨਾਲ ਦੇਖਿਓ ਜੀ, ਸਟਾਰਟਿੰਗ ਦੇ ਵਿੱਚ ਇੱਕ ਕੰਪਲੈਕਸ ਸੈਂਟੈਂਸ ਦਾ ਯੂਜ਼ ਕੀਤਾ ਵਾ, ਜੇ ਤੋਂ ਸਟਾਰਟ ਹੋ ਰਿਹਾ ਵਾ। ਜੇ ਕਹਿੰਦੇ ਪੇਰੈਂਟਸ ਚਾਹੁੰਦੇ ਆ, ਜੇ ਕਹਿੰਦੇ ਪੇਰੈਂਟਸ ਚਾਹੁੰਦੇ ਆ ਟੂ ਰੇਜ਼ ਰਿਸਪੈਕਟਫੁਲ ਐਂਡ ਵੈਲ ਬਿਹੇਵਡ ਚਿਲਡਰਨ, ਬਹੁਤ ਵਧੀਆ ਕੋਲੋਕੇਸ਼ਨ ਆ ਆਹ ਸਾਰੀ ਬਣੀ ਤਨੀ ਜੀ। ਆ ਰਿਸਪੈਕਟਫੁਲ ਐਂਡ ਵੈਲ ਬਿਹੇਵਡ ਚਿਲਡਰਨ, ਆਹ ਦੋਨੇ ਵਰਡ ਕਿਹਦਾ ਦੱਸ ਰਹੇ ਆ ਜੀ? ਚਿਲਡਰਨ ਦੇ ਬਾਰੇ ਤਾਂ ਦੱਸ ਰਹੇ ਆ ਜੀ। ਜੇ ਕਹਿੰਦੇ ਪੇਰੈਂਟਸ ਰਿਸਪੈਕਟਫੁਲ ਤੇ ਵੈਲ ਬਿਹੇਵਡ ਚਿਲਡਰਨ ਚਾਹੁੰਦੇ ਆ, ਤਾਂ ਮੇਰਾ ਜੀ ਇਹ ਮੰਨਣਾ ਵਾ, ਕਹਿੰਦਾ ਇੱਥੇ ਕੌਮਾ ਲਾਤਾ ਜੀ ਕਿਉਂਕਿ ਜੇ ਤੋਂ ਸਟਾਰਟ ਹੋਇਆ ਹੋਇਆ ਸੀਗਾ ਜੀ, ਤਾਂ ਮੇਰਾ ਇਹ ਮੰਨਣਾ ਵਾ ਦੈਟ ਅ ਸਰਟਨ ਅਮਾਊਂਟ ਆਫ ਡਿਸਿਪਲਿਨ ਇਜ਼ ਨੈਸੈਸਰੀ। ਤਾਂ ਮੇਰਾ ਇਹ ਮੰਨਣਾ ਸਰਟਨ ਯਾਨੀ ਕਿ ਸਰਟਨ ਅਮਾਊਂਟ, ਕਿੰਨਾ ਵਧੀਆ ਨਾਈਸ ਕੋਲੋਕੇਸ਼ਨ ਲਾਈ ਹੈ, ਹਰ ਇੱਕ ਲਾਈਨ ਚ ਕੋਲੋਕੇਸ਼ਨ ਮਰ ਰਹੀ ਹੈ, ਇੱਕ ਸਰਟਨ ਅਮਾਊਂਟ ਆਫ ਡਿਸਿਪਲਿਨ ਜ਼ਰੂਰੀ ਹੈ ਜੀ ਕਹਿੰਦੇ। ਸੈਂਟੈਂਸ ਨੂੰ ਕੰਟਰੋਲ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੀਤਾ, ਸੈਂਟੈਂਸ ਖਤਮ ਵੀ ਹੋ ਗਿਆ, ਬਸ ਕੱਲਾ ਯਾਨੀ ਕਿ ਲਾ ਕੇ ਦੱਸਿਆ ਵੀ ਕੰਪਲੈਕਸ, ਗਾਂਹ ਨਹੀਂ ਵਧਾਇਆ ਹਜੇ, ਜਦ ਗਾਂਹ ਵਾਲੇ ਸੈਂਟੈਂਸ ਵਧਾਏ ਗਏ ਹੋਣਗੇ ਜੀ। ਹੈਵਿੰਗ ਵਰਕਡ ਕਦੋਂ ਯੂਜ ਹੁੰਦੀ ਹੈ? ਹੈਵਿੰਗ ਤੋਂ ਬਾਅਦ ਚੋਂ ਥਰਡ ਫਾਰਮ ਉੱਥੇ ਲੱਗਦੀ ਹੁੰਦੀ ਹੈ ਜਦੋਂ ਕੋਈ ਕੰਮ ਕੋਈ ਬੰਦਾ ਕਰ ਚੁੱਕਿਆ ਹੋਵੇ। ਤੇ ਕੀ ਕਹਿੰਦਾ ਜੀ ਪਰਸਨ? ਹੈਵਿੰਗ ਵਰਕਡ ਵਿਦ ਚਿਲਡਰਨ ਮਾਈ ਸੈਲਫ। ਰਾਈਟਰ ਨੇ ਖੁਦ ਦੀ ਫੋਰ ਐਗਜਾਮਪਲ ਹੀ ਦਿੱਤੀ ਜੀ ਇਹਦੇ ਵਿੱਚ, ਰਾਈਟਰ ਨੇ ਖੁਦ ਦੀ ਫੋਰ ਐਗਜਾਮਪਲ ਦਿੱਤੀ ਜੀ ਇਹਦੇ ਵਿੱਚ। ਕੀ ਕਹਿੰਦਾ ਜੀ? ਹੈਵਿੰਗ ਵਰਕਡ ਵਿਦ ਚਿਲਡਰਨ ਮਾਈ ਸੈਲਫ, ਕਹਿੰਦੇ ਜੀ ਮੈਂ ਆਪਣੇ ਬੱਚਿਆਂ ਦੇ ਨਾਲ ਕੰਮ ਕਰ ਚੁੱਕਿਆ ਵਾਂ ਖੁਦ, ਕਹਿੰਦਾ ਜੀ। ਤੇ ਕਹਿੰਦਾ ਜੀ ਮੈਂ ਸਿੱਖ ਚੁੱਕਿਆ ਵਾਂ, ਯਾਨੀ ਕਿ ਆਈ ਹੈਵ ਲਰਨਡ ਦੈਟ, ਮੈਂ ਸਿੱਖ ਚੁੱਕਿਆ ਕਿ ਜੋ ਜੋ ਐਕਸਪੈਕਟੇਸ਼ਨਸ ਹੁੰਦੀਆਂ ਜੀ ਕਲੀਅਰ ਪੂਰੀਆਂ, ਤੇ ਬਾਉਂਡਰੀਜ਼ ਜਿਹੜੀਆਂ ਹੈਗੀਆਂ ਉਹ ਕੀ ਹੈ ਜੀ ਜ਼ਰੂਰੀ ਹੈ ਜੀ ਕਹਿੰਦੇ। ਤੇ ਆਹ ਵਾਲੀਆਂ ਜਿਹੜੀਆਂ ਦੋਨੇ ਚੀਜ਼ਾਂ ਹੈਗੀਆਂ ਵਾ ਇਹ ਕੀ ਆ ਡਿਸਿਪਲਿਨ ਨੂੰ ਹੀ ਕਹਿ ਰਿਹਾ ਵਾ। ਨੈਕਸਟ ਲਾਈਨ ਦੇ ਵਿੱਚ ਪਿਛਲੇ ਵਾਰੀ ਨੂੰ ਸਪੋਰਟ ਕੀਤਾ ਗਿਆ। ਪਹਿਲੀ ਲਾਈਨ ਚ ਕੀ ਕਹਿੰਦਾ ਸੀਗਾ? ਜੇ ਤੁਸੀਂ ਵੈਲ ਬਿਹੇਵ ਤੇ ਰਿਸਪੈਕਟਫੁਲ ਚਾਈਲਡ ਚਾਹੁੰਦੇ ਹੋ ਤਾਂ ਕਹਿੰਦੇ ਸਰਟਨ ਅਮਾਊਂਟ ਆਫ ਡਿਸਿਪਲਿਨ ਜ਼ਰੂਰੀ ਹੈ। ਡਿਸਿਪਲਿਨ ਉਹ ਕਿਹੜੀਆਂ ਟਰਮਸ ਦੇ ਵਿੱਚ? ਨੰਬਰ ਇੱਕ ਤੇ ਐਕਸਪੈਕਟੇਸ਼ਨਸ ਦੇ ਵਿੱਚ, ਦੂਸਰਾ ਬਾਉਂਡਰੀਜ਼ ਕਹਿੰਦੇ ਜ਼ਰੂਰੀ ਹੈ ਜੀ, ਤੇ ਨਾਲ ਹੀ ਹੁਣ ਕੰਪਾਊਂਡ ਸੈਂਟੈਂਸ ਲਾਇਆ ਜੀ। ਕੰਪਾਊਂਡ ਸੈਂਟੈਂਸ ਫਿਰ ਤੇ ਕਹਿੰਦੇ ਜੀ ਇਫੀ ਕਹਿੰਦੇ ਜ਼ਰੂਰੀ ਹੈ ਜੀ, ਕਹਿੰਦੇ ਕਿਹੜੀ ਚੀਜ਼ ਜ਼ਰੂਰੀ ਹੈ? ਇੱਥੇ ਹੁਣ ਤੁਸੀਂ ਧਿਆਨ ਨਾਲ ਦੇਖੋ ਤਾਂ ਆਹ ਵਾਲਾ ਵਰਡ ਰੈਪੀਟੀਸ਼ਨ ਹੋਊਗੀ, ਆਹ ਵਾਲਾ ਵਰਡ ਸਲਾਈਟ ਜੀ ਰੈਪੀਟੀਸ਼ਨ ਹੋਊਗੀ, ਬਟ ਗਾਂਹ ਜਾ ਕੇ ਦੇਖਦੇ ਹਾਂ ਜੀ ਕੀ ਬਣਦਾ। ਤੇ ਕਹਿੰਦੇ ਜੀ ਇੱਕ ਚੀਜ਼ ਹੋਰ ਜ਼ਰੂਰੀ ਹੈ ਜੀ, ਕਹਿੰਦੇ
टू बी एबल टू से नो टू चिल्ड्रन, बच्चे नू ना कहना भी जरूरी है जी। कहते वेन दे, जदों कहते जो इस बिहेव करता वा जो ट्राई करता जी, कहते थोड़िया बाउंड्रीज दे विरुद्ध जान दी। तो हुण तक की कहा जी, कहिंदा जी राइटर ने स्टार्टिंग च कहता सी कि मैनू इदां दी पेरेंटिंग जमा नहीं चंगी लगी जी। कहिंदे हुण बीपी वन च कह रहा, कहिंदे जी जे तां तुसीं रिस्पैक्टफुल ते वैल बिहेव्ड चिल्ड्रन चाहुंदे हो तां कहिंदा बाउंड्रीज जिहड़ियां हैगियां जो यानी कि डिसिपलिन उह जरूरी है जी। कहिंदे मैं अपने खुद दे बच्चे नाल कम कीता वा तां मैनू पता लग्गिया कि बाउंड्रीज वगैरह एक्सपैक्टेशनस होना जरूरी है जी। कहिंदे ते कहिंदे जी कदे कदे यह भी चीज जरूरी है टू से नो, ना कहना बच्चे नू जदों तुहाडियां जानी कि यह वालियां बाउंड्रीज। केड़ियां बाउंड्रीज? आ वाला वर्ड मूहरे क्यों लाया वा, दीज का तो लाया बाउंड्रीज दे मूहरे, दीज केड़ियां? आ जिहड़ियां तां जो बाउंड्रीज लिखियां, जदों बच्चे वालियां बाउंड्रीज तो कहिंदे जानी कि विरोध विच जांदा। कहिंदे दिस इज द ओनली वे, दिस हम दिस कि रिप्रजेंट करता वा जरा पिछे जो कही आंदे के जी ना करो बच्चे, जानी कि राइटर ने की किया जी कनैक्टर दूजू नहीं लाए, जिम्मे आप फरदर मोर मोर ओवर ए जानी कि विद द हैल्प ऑफ, जे आप कही जिमें कि दिस दैट दीज सच काइंड ऑफ जानी कि आह वाले वर्ड्स तो जोड़ रहा वा पेरे न। कहते दिस इज द ओनली वे टू हैल्प यंग पीपल। कहते जी ये एक सिर्फ इकलौता रास्ता, कहते यानी कि यंग पीपल की हैल्प करन दा टू रेगुलेट देयर डिजायर, ते कहते डिवलप करता है सेल्फ कंट्रोल। जे बच्चों ना कहोंगे तो डिजायरस जिहड़ियां हैगियां उह रेगुलेट हो जाणियां जी। रेगुलेट का मतलब बैलेंस हो जाणियां, सही हो जाणियां। पहला मान के लो यानी कि डिजायर बच्चे को बहुत है जी, बच्चे तो 20 चीजा चाहिए। यह कहता कि जे तुसी बच्चे नू नो कहता तो उसकी डिजायर्स रेगुलेट हो जानिया, तो सेल्फ कंट्रोल्ड जाने के डेवलप हो जाना, क्योंकि बच्चे नू पता भी मैं भी चीजा नहीं मिल सकदिया, सेल्फ कंट्रोल करना सीख जाना बच्चे। तो मेरे व्यू दे विच देखिए जी, आप कहें जी द पेरेंट्स हू डू, जेडे पेरेंट्स ये चीज के जाने की विरोध में काम करते हैं, जाने की वह केड़े जी जेडे स्टेटमेंट कही जाती है जी। कहते मेरे जाने की ओपीनियन च वेखिए जेडे पेरेंट्स काम करते हैं कि विरोध में जाके अपोजिट काम करते हैं जी, तो कॉन्सटेंटली लगातार कहते अपने बच्चों यानी कि डिमांड्स देंगे, कॉन्सटेंटली गिव इन टू देयर चिल्ड्रंस डिमांड्स। गिव इन का मतलब होंगे सप्लाई करना। तो जेडे पेरेंट्स कहते जी चीज यानी कि विरोध में जाके करते हैं, कहते कॉन्सटेंटली गिव इन करते हैं, कहते गिव इन फ्रेजल वर्ब लाई बहुत वधिया, गिव इन बच्चों दी डिमांड्स दे विच आर, वो पेरेंट्स की होंगे जे तुम जी आर ए ध्यान मार लो तो रैलेटिव प्रोनाउन हुणी रीडिंग दे विच तुम सीख के आए हो। आ सबजैक्ट है जी, सबजैक्ट तो बाद चो की स्टार्ट हो गया जी, हू वाला स्टार्ट हो गया जी, आ सारा टुकड़ा कहदा रैलेटिव प्रोनाउन का। वर्ब जाके कितने आ, वर्ब पई जी गांह जाके जानी कि आह वाली जी आर आजी, यानी कि ये पेरेंट्स की जो वर्ब है, जो पेरेंट्स कहते विरोध में काम करते हैं कॉन्सटेंटली गिवन करते हैं बच्चों की डिमांड आर, वो पेरेंट्स की होंगे कहते रियलिटी के डूइंग मोर हार्म दैन गुड, वो कहते हार्म ज्यादा कर रहे हैं चंगे दे नाल, नुकसान ज्यादा कर रहे हैं चंगे दे नाल। कहते दे आर फेलिंग देयर चिल्ड्रन रैदर दैन बीइंग काइंड टू दैम, वो अपने बच्चों नू फेल कर रहे हैं काइंड बनाने की बजाय, दे आर फेलिंग देयर चिल्ड्रन रैदर दैन बीइंग काइंड टू दैम। तो ये इन्हें की दसिया जी के स्टाइल चंगा नहीं गा, क्यों नहीं चंगा तो उन्हें दसता, कहता देखो जी जे तो रिस्पैक्टफुल तो वैल बिहेव्ड बच्चे चाहते हैं फिर तो डिसिपलिन होना पैना वा, बाउंड्रीज होनी पैनी वा, बच्चों ना करनी पैनी। तो जे कहते पेरेंट्स विरोध में जाके काम करते हैं कॉन्सटेंटली गिव इन करते हैं डिमांड वैसे जी, वो आपके बच्चों का बुरा कर रहे हैं चंगा नहीं कर रहे, वो आपके बच्चों को फेल कर रहे हैं ना कि काइंड बना रहे। आए ने पहले बीपी के वेलर्स जिदे कोलोकेशन बहुत वधिया, मतलब हैविंग वर्क जी आर ए कंट्रोल्ड सेंटेंस कंपाउंड सेंटेंस कंपलैक्स सेंटेंस जिदे जी कोरेंस सी
ਦਿਸ ਦੈਟ ਸੱਚ ਕਾਇੰਡ ਆਹ ਵਾਲੇ ਵਰਡਸ ਨਾਲ ਕਨੈਕਟ ਕੀਤੀ ਗਈ ਸੀ। ਹਾਂਜੀ ਤੇ ਹੁਣ ਆਪਾਂ ਨੈਕਸਟ ਮੂਵ ਨੇ, ਨੈਕਸਟ ਵਿੱਚ ਕੀ ਸੀਗਾ ਜੀ? ਨੈਕਸਟ ਵਿੱਚ ਰਾਈਟਰ ਦਾ ਕਹਿਣਾ ਸੀਗਾ ਕਿ ਜੀ ਲੌਂਗ ਟਰਮ ਪ੍ਰਭਾਵ ਪੈ ਸਕਦੇ, ਬੁਰੇ ਪ੍ਰਭਾਵ ਜੀ। ਕਿਹੜੇ ਬੁਰੇ ਪ੍ਰਭਾਵ ਉਹ ਦੱਸਣੇ ਪੈਣੇ ਆ। ਕਹਿੰਦੇ ਜਿਹੜੇ ਚਿਲਡਰਨ ਹੁੰਦੇ ਆ ਜੀ, ਕਿਹਨਾਂ ਦੇ ਚਿਲਡਰਨ? ਆਹ ਹੁਣ ਦੋ ਵਰਡ ਕਿਹਨਾਂ ਦੇ ਬਾਰੇ ਦੱਸ ਰਹੇ ਆ ਜੀ? ਪੇਰੈਂਟਸ ਦੇ ਬਾਰੇ ਦੱਸ ਰਹੇ ਆ। ਹੁਣ ਇਹ ਪੇਰੈਂਟਸ ਕਿਹੜੇ ਤਰ੍ਹਾਂ ਦੇ ਹੋਣਗੇ? ਲੀਨੀਅੰਟ, ਲੀਨੀਅੰਟ ਪੇਰੈਂਟਸ ਕਿਹੜੇ ਹੁੰਦੇ ਆ? ਜਿਹਨਾਂ ਦਾ ਸੁਭਾਅ ਜਿਹੜਾ ਹੁੰਦਾ ਉਹ ਠੰਡਾ ਜਿਹਾ ਹੁੰਦਾ ਵਾ, ਜਿਹੜੇ ਰੋਕ ਟੋਕ ਜੀ ਨਹੀਂ ਕਰਦੇ। ਤੇ ਇੰਡਲਜੈਂਟ ਵੀ ਕਿਹੜੇ ਹੁੰਦੇ ਆ? ਜਿਹਨਾਂ ਨੂੰ ਕੋਈ ਜ਼ਿਆਦਾ ਖਾਸ ਫਰਕ ਨਹੀਂ ਪੈਂਦਾ ਹੁੰਦਾ, ਜਿਹੜੇ ਸਟ੍ਰਿਕਟ ਨਹੀਂ ਹੁੰਦੇ। ਕਹਿੰਦੇ ਜੀ ਬੱਚੇ ਕਹਿੰਦੇ ਕਿਹਨਾਂ ਦੇ? ਉਹ ਪੇਰੈਂਟਸ ਜਿਹਨਾਂ ਦਾ ਸੁਭਾਅ ਕਹਿੰਦੇ ਢਿੱਲਾ ਜਿਹਾ ਹੁੰਦਾ ਵਾ ਜੀ, ਕਹਿੰਦੇ ਸਟ੍ਰਿਕਟ ਨਹੀਂ ਹੁੰਦੇ, ਉਹ ਜਿਹੜੇ ਬੱਚੇ ਆ ਜੀ ਕਹਿੰਦੇ। ਚਿਲਡਰਨ ਆਰ ਲਾਈਕਲੀ ਟੂ, ਉਹ ਬੱਚਿਆਂ ਦੀ ਕਹਿੰਦੇ ਸੰਭਾਵਨਾ ਹੁੰਦੀ ਆ। ਲਾਈਕਲੀ ਟੂ ਇੱਕ ਸਟਰਕਚਰ ਆ ਜਿਹਦੇ ਤੋਂ ਬਾਅਦ ਚੋਂ ਫਸਟ ਫਾਰਮ ਲੱਗਦੀ ਆ ਜੀ। ਤੁਸੀਂ ਟਾਸਕ ਟੂ ਦੇ ਵਿੱਚ ਇਹਨੂੰ ਕਿਵੇਂ ਯੂਜ ਕਰ ਸਕਦੇ ਹੋ? ਸਭ ਤੋਂ ਪਹਿਲਾਂ ਦੀ ਸਟਰਕਚਰ ਨੋਟ ਕਰ ਲਓ, ਲਾਈਕਲੀ ਟੂ ਦਾ ਯੂਜ ਹੁੰਦਾ ਜੀ। ਸਭ ਤੋਂ ਪਹਿਲਾਂ ਤੁਹਾਨੂੰ ਸਬਜੈਕਟ ਲਾਉਣਾ ਪੈਣਾ ਜੀ, ਬਾਅਦ ਚੋਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਕੋਈ ਚੂਜ ਕਰਨਾ ਪੈਣਾ। ਡਿਪੈਂਡ ਕਰਦਾ ਸਿੰਗੂਲਰ ਆ ਪਲੂਰਲ ਆ ਕਿ ਕੀ ਆ। ਪਾਸਟ ਵਿੱਚ ਤੁਸੀਂ ਵਾਸ ਵਰ ਲਾ ਦੋਗੇ ਜੀ, ਬਾਅਦ ਚੋਂ ਤੁਹਾਨੂੰ ਲਿਖਣਾ ਪੈਣਾ ਵਾ ਲਾਈਕਲੀ ਟੂ, ਬਾਅਦ ਚੋਂ ਤੁਹਾਨੂੰ ਫਸਟ ਫਾਰਮ, ਤੇ ਬਾਅਦ ਚੋਂ ਜੋ ਵੀ ਤੁਹਾਡੇ ਬਾਕੀ ਦੇ ਜਿਹੜੇ ਹੈਗੇ ਆ ਵਰਡ ਰਹਿ ਗਏ। ਮੰਨ ਕੇ ਲਓ ਸਬਜੈਕਟ ਮੈਂ ਕੀ ਕਹਾਂ ਜੀ, ਮੈਂ ਮਟ ਕੇ ਚਵਾਂ, ਮੈਂ ਕਹਿੰਦਾ ਵਾ ਸਟੂਡੈਂਟਸ, ਸਟੂਡੈਂਟਸ ਨਾਲ ਕੀ ਲਾਉਂਗਾ ਜੀ? ਆਰ, ਸਟੂਡੈਂਟਸ ਆਰ ਲਾਈਕਲੀ ਟੂ, ਸਟੂਡੈਂਟਸ ਆਰ ਲਾਈਕਲੀ ਟੂ ਹਾਈਡ ਦਾ ਟਰੁੱਥ, ਜੋ ਵੀ ਆਪ ਮੰਨ ਕੇ ਲਓ ਆਪਾਂ ਕਹਿਤਾ ਜੀ, ਮੰਨ ਕੇ ਲਓ ਆਪਾਂ ਇਹਨੂੰ ਚੇਂਜ ਕਰ ਦਈਏ। ਸਟੂਡੈਂਟਸ ਆਰ, ਸਟੂਡੈਂਟ ਦੀ ਸੰਭਾਵਨਾ ਹੁੰਦੀ ਹੈ ਜੀ, ਸਟੂਡੈਂਟ ਦੀ ਸੰਭਾਵਨਾ ਕੀ ਹੁੰਦੀ ਹੈ? ਸਟੂਡੈਂਟਸ ਆਰ ਲਾਈਕਲੀ ਟੂ ਸਟੱਡੀ ਲੇਟ ਐਟ ਨਾਈਟ, ਤਾਂ ਬੱਚਿਆਂ ਦੀ ਸੰਭਾਵਨਾ ਹੁੰਦੀ ਹੈ, ਕੀ ਸੰਭਾਵਨਾ ਹੁੰਦੀ ਹੈ? ਰਾਤ ਨੂੰ ਲੇਟ ਤੱਕਰ ਪੜ੍ਹਨ ਦੀ। ਤਾਂ ਜਿਹੜੀ ਚੀਜ਼ ਦੀ ਵੀ ਸੰਭਾਵਨਾ ਹੈ ਤੁਸੀਂ ਉਹ ਲਿਖ ਦੋਗੇ ਜੀ, ਜਿਹੜੀ ਚੀਜ਼ ਦੀ ਵੀ ਸੰਭਾਵਨਾ ਹੈ। ਤਾਂ ਆਪਾਂ ਹੁਣ ਰਾਈਟਰ ਕੀ ਕਹਿਣਾ ਚਾਹੁੰਦਾ ਜੀ? ਕਹਿੰਦਾ ਜੀ ਬੱਚੇ, ਹਾਂਜੀ ਬੱਚੇ ਕਿਹੜੇ ਪੇਰੈਂਟਸ ਦੇ? ਜੋ ਪੇਰੈਂਟਸ ਦਾ ਸੁਭਾਅ ਜਿਹੜਾ ਹੁੰਦਾ ਉਹ ਢਿੱਲਾ ਜਿਹਾ ਹੁੰਦਾ, ਸਟ੍ਰਿਕਟ ਨਹੀਂ ਹੁੰਦੇ, ਉਹ ਬੱਚਿਆਂ ਦੀ ਕਹਿੰਦੇ ਸੰਭਾਵਨਾ ਹੁੰਦੀ ਹੈ ਜੀ। ਸੰਭਾਵਨਾ ਕਾਹਦੀ ਹੁੰਦੀ ਹੈ ਜੀ? ਗਰੋ ਅਪ ਹੋਣ ਦੀ, ਯਾਨੀ ਕਿ ਵੱਡੇ ਹੋਣ ਦੀ। ਉਹ ਬੱਚੇ ਫਿਰ ਵੱਡੇ ਹੁੰਦੇ ਆ ਜੀ, ਕਹਿੰਦੇ ਸੈਵਰਲ, ਉਹਨਾਂ ਬੱਚਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਟਰੇਟ ਦਾ ਮਤਲਬ ਗੁਣ, ਨੋਟ ਕਰ ਲਓ ਜੀ, ਟਰੇਟ ਦਾ ਮਤਲਬ ਗੁਣ। ਕਹਿੰਦੇ ਜੀ ਜਿਹੜੇ ਬੱਚੇ, ਹਾਂਜੀ ਕਹਿੰਦੇ ਬੱਚੇ ਜਿਨ੍ਹਾਂ ਦੇ ਪੇਰੈਂਟਸ ਜ਼ਿਆਦਾ ਸਟ੍ਰਿਕਟ ਨਹੀਂ ਹੁੰਦੇ, ਉਹ ਬੱਚਿਆਂ ਦੀ ਸੰਭਾਵਨਾ ਹੁੰਦੀ ਆ ਵੱਡੇ ਹੋਣ ਦੀ। ਕਿਹੜੇ ਗੁਣਾਂ ਦੇ ਨਾਲ? ਜੋ ਗੁਣ ਕਹਿੰਦੇ ਪਰਸਨੈਲਿਟੀ ਦੇ ਵਿੱਚ ਨੈਗੇਟਿਵ ਹੁੰਦੇ ਆ ਜੀ। ਕਹਿੰਦੇ ਹੁਣ ਦੱਸਣਗੇ ਧਿਆਨ ਨਾਲ, ਪਹਿਲੀ ਲਾਈਨ 'ਚ ਦੱਸਿਆ ਵਾ, ਹੁਣ ਗਾਂਹ ਜਾ ਕੇ ਪੂਰਾ ਯਾਨੀ ਕਿ ਸਪੋਰਟ ਕਰਕੇ ਦੱਸਣਗੇ ਵੀ ਕੀ ਗੱਲ ਕਰ ਰਹੇ ਹਾਂ। ਫਸਟ ਐਂਡ ਫੋਰਮੋਸਟ ਡੇਂਜਰ ਕਹਿੰਦੇ, ਧਿਆਨ ਨਾਲ ਦੇਖਿਓ ਉਹ ਜਿਹੜੇ ਨੈਗੇਟਿਵ ਗੁਣ ਆ ਉਹ ਕਿਹੜੇ ਆ? ਫਸਟ ਐਂਡ ਫੋਰਮੋਸਟ ਓਬੀਅਸ ਦਾ ਮਤਲਬ ਹੁੰਦਾ ਕਲੀਅਰ, ਨੋਟ ਕਰ ਲਓ ਜੀ, ਇਹਦਾ ਮਤਲਬ ਹੁੰਦਾ ਕਲੀਅਰ। ਜੋ ਕਹਿੰਦੇ ਫਸਟ ਐਂਡ ਫੋਰਮੋਸਟ ਡੇਂਜਰ ਆ ਜੀ, ਸਾਫ਼ ਸਾਫ਼ ਜਿਹੜਾ ਦਿਖਦਾ ਜੀ, ਕਹਿੰਦੇ ਉਹ ਕਿਹੜਾ ਵਾ ਜੀ? ਦੀਜ ਚਿਲਡਰਨ, ਇਹ ਬੱਚੇ ਬਣਦੇ ਆ ਜੀ ਕਹਿੰਦੇ ਸੈਲਫ ਸੈਂਟਰਡ ਬਣ ਜਾਂਦੇ। ਸੈਲਫ ਸੈਂਟਰਡ ਇੱਕ ਨੈਗੇਟਿਵ ਟਰੇਟ ਆ ਜੀ ਪਰਸਨੈਲਿਟੀ ਦਾ। ਕਈ ਪਰਸਨ ਸੈਲਫ ਸੈਂਟਰਡ ਹੁੰਦੇ ਆ। ਸੈਲਫ ਸੈਂਟਰਡ ਦਾ ਮਤਲਬ ਖੁਦ ਦਾ ਸੋਚਣਾ, ਖੁਦ ਤੀਕਰ ਸੀਮਤ ਰਹਿਣਾ, ਲੋਕਾਂ ਦੇ ਬਾਰੇ ਨਾ ਸੋਚਣਾ। ਸੈਲਫ ਸੈਂਟਰਡ ਬਹੁਤ ਵਧੀਆ ਵਰਡ ਹੈ। ਤਾਂ ਤੁਹਾਨੂੰ ਟੌਪਿਕ ਸੈਂਟੈਂਸ ਵਿੱਚ ਰਾਈਟਰ ਨੇ ਕਹਿਤਾ ਕਿ ਜੀ ਜਿਹੜੇ ਬੱਚਿਆਂ ਦੇ ਪੇਰੈਂਟਸ ਤੇ ਲੇਜੇ ਹੁੰਦੇ ਆ ਉਹ ਨੈਗੇਟਿਵ ਟਰੇਟ ਦੇ ਨਾਲ ਵੱਡੇ ਹੁੰਦੇ ਆ। ਤਾਂ ਪਹਿਲਾ ਨੈਗੇਟਿਵ ਟਰੇਟ ਕਿਹੜਾ ਹੋ ਗਿਆ? ਕਹਿੰਦਾ ਸਭ ਤੋਂ ਪਹਿਲਾ ਡੇਂਜਰ ਆ ਜਿਹੜਾ ਉਹ ਹੈਗਾ ਵਾ, ਜਿਹੜੇ ਬੱਚੇ ਆ ਉਹ ਸੈਲਫ ਸੈਂਟਰਡ ਹੋਣਗੇ। ਉਹ ਕੀ ਬਣਨਗੇ? ਸੈਲਫ ਸੈਂਟਰਡ ਜਾਣੀ ਕਿ ਅਡਲਟ ਬਣਨਗੇ। ਰੈਲੇਟਿਵ ਪ੍ਰੋਨਾਉਨ ਲਾਇਆ ਵਾ, ਹੂ ਸ਼ੋ, ਜੋ ਕਿ ਸ਼ੋ ਕਰਨਗੇ ਜੀ। ਕੀ ਸ਼ੋ ਕਰਨਗੇ? ਬਹੁਤ ਥੋੜਾ। ਕੰਸੀਡਰੇਸ਼ਨ ਦਾ ਮਤਲਬ ਹੁੰਦਾ ਧਿਆਨ ਜਾਂ ਸੋਚਣਾ, ਜੋ ਕਿ ਕਹਿੰਦੇ ਬਹੁਤ ਥੋੜਾ ਜਿਹਾ ਧਿਆਨ ਦਿਆ ਕਰਨਗੇ ਜਾਂ ਸੋਚਿਆ ਕਰਨਗੇ ਫੋਰ ਦਾ ਫੀਲਿੰਗ ਐਂਡ ਨੀਡਸ ਆਫ ਅਦਰ, ਬਾਕੀਆਂ ਦੇ ਬਾਰੇ ਜੀ। ਇਹ ਪਹਿਲਾ ਟਰੇਟ ਦੱਸਿਆ ਜੀ, ਨੈਗੇਟਿਵ ਟਰੇਟ। ਤੇ ਗਾਇਆਂ ਦਾ ਰਿਜ਼ਲਟ ਵੀ ਕੱਢਿਆ, ਵਨ ਕੌਨਸੀਕੁਐਂਸ, ਯਾਨੀ ਕਿ ਵਨ ਕੌਨਸੀਕੁਐਂਸ ਆਫ ਸੱਚ ਧਿਆਨ। ਹੁਣ ਦੇਖੋ ਹੁਣ ਆਪਾਂ ਰਿਜ਼ਲਟ ਕਿਵੇਂ ਕੱਢਦੇ? ਮਤਲਬ ਸੋ ਦੇਅਰ ਫੋਰ
एज ए रिजल्ट, फिर एज ए कॉन्सिक्वेंस, तो उनकी जगह तुसी इदा फ्रेज भी बना के लिख सकते हो जी, वन कॉन्सिक्वेंस ऑफ दिस मैथड, वन कॉन्सिक्वेंस ऑफ दिस, जो भी तुसी कहना चाहते हो। हम इन्हें ने की लिखा, कहते वन कॉन्सिक्वेंस ऑफ सच एटीट्यूड। हाँ जी, ये है कि जी सेल्फ सेंटर्ड वाला, कहते जेड़ा कहते वन कॉन्सिक्वेंस का वो की हो सकता वा, पॉसिबिलिटी वे ही दस रहे वा, वो हो सकता वा की हो सकता, दैट दीज अडल्ट आर, जेड़े जेड़े अडल्ट योग नहीं होंगे टू वर्क सक्सेसफुली इन टीम, ये टीम दे विच काम करन दे योग ही नहीं होंगे अपने साथियों के नाल। जेड़ा बंदा सेल्फ सेंटर्ड आ, जेड़ा बंदा सिर्फ खुद के बारे सोचता वा, वो परसन ग्रुप दे विच काम किवें कर लूगा, क्योंकि ग्रुप दे विच काम जे तुसी करना वा तुहानू ग्रुप दे बारे भी केयर करनी पैणी, जे तुसी टीम दे विच काम करना चाहुंदे हो तुहानू टीम दी हैल्प करनी पैणी आ, ध्यान रखना पैणा वा सारिआं दा, नीड बारे सारिआं बारे जानना पैणा वा, ते कौन केड़ी यानी कि सिचुएशन चा की सोल्यूशन है, ये सारा कुछ देखना पैना। सेल्फ सेंटर्ड बंदे ने खुद की प्रॉब्लम बारे देखना, खुद का सोल्यूशन लभना, खुद की नीड ते ध्यान रखना, तो एक सेल्फ सेंटर्ड परसन टीम दे विच काम कर ही नहीं सकता। तो राइटर की कहना चाहता, कहता जी नैगेटिव प्रभाव पैणगे कई ज्यादा, बच्चा वड्डा होगा नैगेटिव गुण लैके जे जे चीज करती था। पहले नंबर ते कहते जी बच्चा सेल्फ सेंटर्ड बनूगा, खुद तक ही सीमित रह जाना जी, उन्हें कहें कहते जी। फिर वो बच्चा की है जी, कहते दूसरे दिन फीलिंग वगैरह नहीं समझा करूंगा, तो सट्टा की निकलूगा, वो बच्चा फ्यूचर दे जाके बाकी वर्कर्स दे नाल टीम दे विच भी नहीं काम कर सकता जी। ते हुण सेकंड जी, सेकंड क्यों, तुसी पहली लाइन दे विच जाओ, उन्होंने सेवरल किया सीगा राइटर ने, कुछ एक गुण इतना मतलब हुण सेकंड गुण भी कोई ना कोई होगा जी, तो सेकंड दे विच की किया जी, तो कहते सेकंड जेड़ा ट्रेट हैगा जी नैगेटिव, वो की है जी, कहते सच पीपल दे विच वो की हो सकता वा जी, वो हो सकता इंपल्सिवनेस। हुण जे वर्ड दा नहीं पता लग्गिया आपां गांह जाके पढ़ते हैं जी की मतलब हो जी, इहदा स्वाहा वाला गुण भी हो सकता जी, परसन दे कहते परसन हू हैज, एक परसन जो कि पहला रह नहीं चुकिया जी कहते बाउंड्रीज दे विच, उन्दे विच की होगा लाइकली टू लैक ऑफ पेशेंस टू केयरफुली कंसीडर ऑप्शंस। एदा मतलब ए दा जन की वर्ड दा मतलब की हुंदा वा, जो परसन ऑप्शंस नु ध्यान नाल सोचे ही ना, जो परसन चीजां नु सोचे ना करन तो पहला। फॉर एग्जांपल तुसी कह रहे हो, हां जी मैनूं कोलोकेशन याद आई, मान के चलो तुसी कहता जी, हां जी हां जी, मैं एक बुक तो एक कोलोकेशन पढ़ी सी, एम्पल्सिव बायर, सो मतलब की हुंदा जी इहदा, यानी कि ओ वाला परसन जो खरीदन तो पहला सोचता नहीं, जेड़ा कोई चीज खरीदन तो पहला सोचता ही नहीं भी मेरे काम की भी हैगी है कि नहीं है। सेम है की कह रहे हैं, हुण हुण इंपल्सिवनेस की तो बनया, फिर वो यानी कि इंपल्सिव वर्ड तो बनया होया वर्ड। ते की कहते, कहते जी परसन दे विच नेगेटिव ट्रेट दूसरा केड़ा वा, ओ परसन ज्यादा सोच नहीं पाऊगा जी चीजा दे बारे, जे उत्ते सामने चॉइसेस वगैरह जिदे कोले कोई बाउंड्री दी विच ही नहीं कहते रहा जी, तो ओ परसन केयरफुली सोच नहीं पाऊगा, डिसीजन नहीं लै पाऊगा जी। सो इंपल्सिव परसन केड़ा हुंदा वा, जो सही फैसला ना लै पावे। सो वर्ड का मीनिंग की है, जो सही फैसला ना ले पा, क्योंकि फैसला आपा फिर ही पर्स लगेगा जो बाउंड्रीज दे विच आ, पेरेंट्स ने नो कहता हुण वो सोचूगा भी चलो मैं रहन दिना वा, तो जिन्हों हर एक चीज ही मिल रही है वो जाने की डिसीजन ही नहीं कोई लगेगा जी, मन के चलो बस चीज क्या जो सामने हाजिर होगी। तो कहते हुण ध्यान नाल देखो, इत्थे आपा रीडिंग दे विचों हुणी देख के आए हैं, एक तो होंगे फॉर एग्जाम्पल तुसी स्टार्टिंग तो लाना जिवें हाउ एवर स्टार्टिंग तो लाना, दूसरा की है जी तुसी कॉमियां दे विच सब्जेक्ट तो बाद च फिट कर देना। तो देखो रीडिंग च जेड़ियां चीजें यूज हुई राइटिंग च देखने को मिलती, तुसी पहला तो मान के लो कहनो कि फॉर एग्जाम्पल जापान, हुण तुसी इदां भी कह सकते जापान कॉमा
ਫੋਰ ਐਗਜ਼ਾਮਪਲ ਕੋਮਾ ਬਾਅਦ ਚੋਂ ਵਰਬ ਤੁਹਾਨੂੰ ਹੋਣਾ ਕਿਵੇਂ ਚਾਹੀਦਾ ਸੀਗਾ ਫੋਰ ਐਗਜ਼ਾਮਪਲ ਦਿਸ ਮੇ ਲੀਡ ਟੂ ਕੰਪਲਸਿਵ ਸ਼ੋਪਿੰਗ ਹੋ ਕੀ ਰਿਹਾ ਵਾ ਦਿਸ ਮੇ ਲੀਡ ਫੋਰ ਐਗਜ਼ਾਮਪਲ ਟੂ ਆਹ ਵਾਲੀ ਚੀਜ਼ ਇਹਦੇ ਵਿੱਚ ਮੇਨ ਵੈਸੇ ਕੀ ਹੁੰਦਾ ਜੋ ਇੱਥੇ ਇੱਕ ਛੋਟੀ ਜਿਹੀ ਗਲਤੀ ਕੀਤੀ ਹੈ ਜੀ ਜਦੋਂ ਵੀ ਤੁਸੀਂ ਉਹ ਵਾਲੇ ਵਰਡ ਨੂੰ ਹੁਣ ਲੈ ਕੇ ਜਾਣਾ ਸਬਜੈਕਟ ਤੋਂ ਬਾਅਦ ਚੋਂ ਰੱਖਣਾ ਵਰਬ ਤੋਂ ਬਾਅਦ ਚੋਂ ਨਹੀਂ ਰੱਖਣਾ ਜੀ ਇਹ ਲੀਡ ਤੋਂ ਬਾਅਦ ਚੋਂ ਰੱਖੀ ਜਾਂਦੇ ਹੈ ਤਾਂ ਲੀਡ ਤੋਂ ਬਾਅਦ ਚੋਂ ਨਹੀਂ ਰੱਖਣਾ ਦਿਸ ਫੋਰ ਐਗਜ਼ਾਮਪਲ ਇੱਥੇ ਲੱਗਣਾ ਵਾ ਮੇ ਲੀਡ ਟੂ ਕਿਉਂਕਿ ਤੁਸੀਂ ਕਹਿੰਦੇ ਹੋ ਪੀਪਲ ਹਾਊ ਐਵਰ ਬਿਲੀਵ ਦੈਟ ਤੁਸੀਂ ਇਹ ਚੀਜ਼ ਕਹਿੰਦੇ ਹੋ ਨਾ ਕਿ ਤੁਸੀਂ ਕਹਿੰਦੇ ਹੁੰਦੇ ਹੋ ਪੀਪਲ ਬਿਲੀਵ ਬਾਅਦ ਚੋਂ ਹਾਊ ਐਵਰ ਲਿਖਦੇ ਹੁੰਦੇ ਹੋ ਤੁਸੀਂ ਵਰਬ ਤੋਂ ਪਹਿਲਾਂ ਲਿਖਦੇ ਹੁੰਦੇ ਯਾਨੀ ਕਿ ਸਬਜੈਕਟ ਤੋਂ ਬਾਅਦ ਚੋਂ ਲਿਖਦੇ ਹੁੰਦੇ ਤਾਂ ਫਿਰ ਦਿਸ ਮੇ ਲੀਡ ਫੋਰ ਐਗਜ਼ਾਮਪਲ ਨਹੀਂ ਦਿਸ ਫੋਰ ਐਗਜ਼ਾਮਪਲ ਮੇ ਲੀਡ ਟੂ ਇਹ ਚੀਜ਼ ਦਾ ਧਿਆਨ ਰੱਖਣਾ ਦਿਸ ਫੋਰ ਐਗਜ਼ਾਮਪਲ ਮੇ ਲੀਡ ਟੂ ਇਹ ਕਿੱਥੋਂ ਤੱਕ ਲੈ ਕੇ ਜਾ ਸਕਦਾ ਜੀ ਕੰਪਲਸਿਵ ਕੀ ਦਾ ਸਿਨੋਨਿਮ ਹੋ ਗਿਆ ਜੀ ਉਹੀ ਬਿਨਾਂ ਸੋਚੇ ਸਮਝੇ ਬਿਨਾਂ ਸੋਚੇ ਸਮਝੇ ਸ਼ੋਪਿੰਗ ਕਰਨ ਵਾਲਾ ਬਣ ਸਕਦਾ ਫਿਊਚਰ ਚ ਫਾਈਨੈਂਸ਼ੀਅਲ ਡਿਸੀਜਨ ਉਹਦੇ ਕਿੱਦਾਂ ਦੇ ਹੋ ਸਕਦੇ ਆ ਜੀ ਨੋਟ ਵਾਈਸ ਦੇਖੋ ਕੋਲੋਕੇਸ਼ਨ ਕਿੰਨੀਆਂ ਯਾਨੀ ਕਿ ਵਧੀਆ ਤਿੰਨ ਤਿੰਨ ਵਰਡਸ ਨੂੰ ਤੇ ਉਹ ਕੋਈ ਨਾ ਕੋਈ ਕ੍ਰਿਮੀਨਲ ਐਕਟੀਵਿਟੀ ਵੀ ਕਰ ਸਕਦਾ ਹੈ ਸੋ ਇਹ ਕਹਿੰਦੇ ਹੋ ਜੇ ਤੁਸੀਂ ਹੁਣ ਸੈਕੰਡ ਬੀਪੀ ਨੂੰ ਦੇਖੋ ਤਾਂ ਇਹਦੇ ਵਿੱਚ ਕੋਈ ਵੀ ਸੈਂਟੈਂਸ ਨੂੰ ਬਿਨਾਂ ਮਤਲਬ ਤੋਂ ਗਾਂਹ ਨਹੀਂ ਵਧਾਇਆ ਗਿਆ ਜੇ ਤੁਸੀਂ ਇਹਦੇ ਵਿੱਚ ਕੋਲੋਕੇਸ਼ਨ ਦੇਖੋ ਬੈਸਟ ਕੋਲੋਕੇਸ਼ਨ ਆ ਜੋ ਕਮ ਸੇ ਕਮ 7.5 ਪਲੱਸ ਬੈਂਡ ਦੀਆਂ ਜੀ ਜਗ੍ਹਾ ਜਗ੍ਹਾ ਉੱਪਰ ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਵੋਕੈਬ ਤੇ ਕੋਲੋਕੇਸ਼ਨ ਦੇਖਣ ਨੂੰ ਮਿਲਣਗੀਆਂ ਹਾਂਜੀ ਕੇਅਰਫੁਲੀ ਕੰਸੀਡਰ ਤੁਸੀਂ ਇਕੱਲਾ ਜੀ ਆਹ ਵਰਡ ਲਿਖਦੇ ਕੇਅਰਫੁਲੀ ਕੰਡੇ ਹਾਂਜੀ ਆਹ ਆਪਣਾ ਹੋ ਗਿਆ ਜੀ ਕੋਲੋਕੇਸ਼ਨ ਕ੍ਰਿਮੀਨਲ ਐਕਟੀਵਿਟੀ ਜੀ ਹੁਣ ਨੈਕਸਟ ਜਾ ਕੇ ਦੇਖਦੇ ਹਾਂ ਜੀ ਆਪਾਂ ਓਕੇ ਨੈਕਸਟ ਲਾਸਟ ਉੱਪਰ ਕੀ ਕਹਿੰਦੇ ਜੀ ਲਾਸਟ ਉੱਪਰ ਕਹਿੰਦੇ ਜੀ ਜੇ ਆਪਾਂ ਕਨਕਲੂਜਨ ਦੇਖੀਏ ਤਾਂ ਕਹਿੰਦੇ ਪੇਰੈਂਟਸ ਸ਼ੁੱਡ ਕਹਿੰਦੇ ਪੇਰੈਂਟਸ ਨੂੰ ਹੈਲਪ ਕਰਨੀ ਚਾਹੀਦੀ ਹੈ ਜੀ ਬੱਚਿਆਂ ਦੀ ਟੂ ਡਿਵਲਪ ਸੈਲਫ ਕੰਟਰੋਲ ਉਹ ਕੀਵਰਡ ਕੱਢ ਕੇ ਲਿਖਤਾ ਜੀ ਸੈਲਫ ਕੰਟਰੋਲ ਤੇ ਰਿਸਪੈਕਟ ਫੋਰ ਅਦਰ ਉਹਦੇ ਵਿੱਚ ਸੀਗਾ ਕਿ ਬਾਕੀਆਂ ਦੀਆਂ ਫੀਲਿੰਗਸ ਨੂੰ ਨਾ ਸਮਝਣ ਯਾਨੀ ਕਿ ਪੈਰਾਫਰੇਜ਼ ਕਰਤਾ ਕਨਕਲੂਜਨ ਦੇ ਵਿੱਚ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਹੁੰਦਾ ਬੀਪੀ 1 ਦੇ ਵਿੱਚੋਂ ਕੀ ਕੱਢੋ ਕੀਵਰਡ ਕੱਢੋ ਤੇ ਬੀਪੀ 2 ਚੋਂ ਵੀ ਕੱਢੋ ਗਾਂਹ ਕੀ ਲਾਇਆ ਪਿਆ ਜੀ ਕੰਪਾਊਂਡ ਸੈਂਟੈਂਸ ਫਿਰ ਲਾਇਆ ਪਿਆ ਜੀ ਤੇ ਕਹਿੰਦਾ ਜੀ ਮੈਂ ਇਹ ਬਿਲੀਵ ਨਹੀਂ ਕਰਦਾ ਕਿ ਜਿਹੜੇ ਪਰਮਿਸਿਵ ਪੇਰੈਂਟਿੰਗ ਸਟਾਈਲ ਆ ਉਹ ਸਪੋਰਟ ਕਰੂਗਾ ਇਹ ਚੀਜ਼ ਨੂੰ ਕਹਿਣ ਦਾ ਮਤਲਬ ਕੀ ਆ ਕਿ ਮੈਂ ਜਾਨਕੀ ਆਹ ਵਾਲੇ ਪੇਰੈਂਟਿੰਗ ਸਟਾਈਲ ਦੇ ਖਿਲਾਫ ਹਾਂ ਜੀ ਤਾਂ ਉਹ ਇੱਦਾਂ ਨੇ ਸਟਾਰਟਿੰਗ 'ਚ ਹੀ ਕਹਿਤਾ ਸੀ ਪਹਿਲੇ ਦਾ ਕਿਹਾ ਸੀਗਾ ਕਿ ਜੀ ਮੈਨੂੰ ਨਹੀਂ ਲੱਗਦਾ ਵੀ ਇਹ ਵਧੀਆ ਵਾ ਦੂਸਰੇ ਤੇ ਪੁੱਛਿਆ ਸੀ ਕਿ ਸਿੱਟੇ ਕਿਹੜੇ ਹੋ ਸਕਦੇ ਆ ਸਿੱਟੇ ਹੋ ਸਕਦੇ ਆ ਜੀ ਕੁਝ ਜਾਨਕੀ ਬੁਰੇ ਹੋ ਸਕਦੇ ਆ ਲੌਂਗ ਟਰਮ ਪਹਿਲਾਂ ਹੀ ਕਹਿਤਾ ਸੀਗਾ ਲੌਂਗ ਟਰਮ ਦਾ ਮਤਲਬ ਕੀ ਆ ਵੱਡੇ ਹੋਣਗੇ ਜਦੋਂ ਬੱਚੇ ਤਾਂ ਹੀ ਉਹ ਪੁਆਇੰਟ ਫਿਊਚਰ ਨਾਲ ਜਾਨਕੀ ਜੋੜੇ ਗਏ ਆ ਉੱਥੇ ਲਿਖਿਆ ਕਿ ਉਹ ਵੱਡਾ ਹੋ ਕੇ ਟੀਮ ਦੇ ਵਿੱਚ ਵਰਕਰਸ ਦੇ ਨਾਲ ਕੰਮ ਹੀ ਨਹੀਂ ਕਰ ਪਾਊਗਾ ਰਾਈਟਰ ਨੇ ਪਹਿਲਾਂ ਹੀ ਇੱਕ ਵਰਡ ਲਿਖਤਾ ਲੌਂਗ ਟਰਮ ਲੌਂਗ ਟਰਮ ਦਾ ਮਤਲਬ ਜਿਹੜੇ ਉਹ ਮੈਂ ਨੈਗੇਟਿਵ ਪ੍ਰਭਾਵ ਲਿਖਣੇ ਆ ਉਹ ਵੱਡੇ ਹੋ ਕੇ ਦਿਖਣਗੇ ਬਾਅਦ ਚੋਂ ਗਾਂਹ ਜਾ ਕੇ ਤਾਂ ਇਹ ਹੁੰਦਾ ਵਾ ਕਿ ਰਾਈਟਿੰਗ ਨੂੰ ਜੋੜ ਦੇਣਾ ਪੂਰਾ ਖੁਦ ਦੇ ਵਿੱਚ ਤਾਂ ਇਹਦੇ ਵਿੱਚ ਕੋਲੋਕੇਸ਼ਨ ਮਿਲੀਆਂ ਵੋਕੈਬ ਮਿਲੀ ਰੇਂਜ ਮਿਲੀ ਕਿਤੇ ਨਾ ਕਿਤੇ ਸਟਾਰਟਿੰਗ ਦੇ ਵਿੱਚ ਜਿਹੜੀ ਪੈਰਾਫਰੇਜ਼ਿੰਗ ਹੋਈ ਉਹ ਥੋੜੀ ਜਿਹੀ ਗਲਤ ਹੋ ਗਈ ਸਟੇਟਮੈਂਟ ਨਹੀਂ ਕਹਿ ਰਹੀ ਕਿ ਉਹ ਸਪੋਇਲ ਕਰਦੇ ਆ ਤਾਂ ਇਹ ਥੋੜੀਆਂ ਥੋੜੀਆਂ ਗਲਤੀਆਂ ਜਿਹੜੀਆਂ ਸੀਗੀਆਂ ਮਾੜੀਆਂ ਮੋਟੀਆਂ ਬਹੁਤ ਮਾਇਨਰ ਦੀਆਂ ਸੀਗੀਆਂ ਪਰ ਉਹਦੇ ਬਾਵਜੂਦ ਵੀ ਇੱਕ ਸੈਂਟੈਂਸ ਫੋਰਮੇਸ਼ਨ ਨੂੰ ਕੰਟਰੋਲ ਵੀ ਕੀਤਾ ਗਿਆ ਤੇ ਧਿਆਨ ਨਾਲ ਯਾਨੀ ਕਿ ਯੂਜ਼ ਵੀ ਕੀਤਾ ਗਿਆ ਜਿਵੇਂ ਰੈਲੇਟਿਵ ਪ੍ਰੋਨਾਊਨ ਕਿੱਥੇ ਯੂਜ਼ ਹੋਣੇ ਆ ਹੈਵਿੰਗ ਵਰਕਡ ਦਾ ਯੂਜ਼ ਕਿੱਥੇ ਹੋਣਾ ਵਾ ਆਹ ਸਾਰੀਆਂ ਚੀਜ਼ਾਂ ਨੂੰ ਪੂਰੇ ਧਿਆਨ ਨਾਲ ਯੂਜ਼ ਕੀਤਾ ਗਿਆ ਤਾਂ ਮੈਨੂੰ ਯੈਸ ਔਰ ਨੋ ਦੱਸ ਦਿਓ ਜੀ ਸਾਰਿਆਂ ਨੇ ਕਿ ਤੁਹਾਨੂੰ ਇਹ ਪਤਾ ਲੱਗ ਗਿਆ ਜੀ ਸਾਰਾ ਟਾਸਕ ਹੈਲੋ ਹਾਂਜੀ ਸਾਰਿਆਂ ਨੂੰ ਕਲੀਅਰ ਹੈ ਜੀ ਸਰ ਹਾਂਜੀ ਦੱਸੋ ਜੀ ਹਾਂਜੀ ਜੋ ਹੈਵਿੰਗ ਹੈਵਿੰਗ ਵਰਕ ਵਾਲਾ ਸੈਂਟੈਂਸ ਸੀ ਉਹ ਇਹਦਾ ਜੀਰੰਡ ਵੀ ਵਰਤਿਆ ਗਿਆ ਨਾ ਜਿਹੜਾ ਹੈਵਿੰਗ ਵਰਕ ਵਾਲਾ ਸੀਗਾ ਉਹ ਜੀਰੰਡ ਨਹੀਂ ਹੈਗਾ ਇੱਥੇ ਆਪਾਂ ਨੂੰ ਦੇਖਣ ਤੋਂ ਜੀਰੰਡ ਲੱਗ ਰਿਹਾ ਵਾ ਬਟ ਉਹਦੇ ਵਿੱਚ ਕੀ ਆ ਯਾਨੀ ਕਿ ਉਹ ਇੱਕ ਯਾਨੀ ਕਿ ਵੱਖਰਾ ਫਾਰਮੂਲਾ ਆਪਾਂ ਕਹਿ ਦਈਏ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਵਾ ਹੈਵਿੰਗ ਵਰਕਡ ਵਾਲਾ ਹੈਵਿੰਗ ਵਾਲਾ
वैसे स्ट्रक्चर की है जी। देखो जे तुसी इहनू जीरंड कह रहे हो, जे तुसी हैविंग कह दो, तां किसे भी जीरंड तो बाद चो तां थर्ड फॉर्म तां लग ही नहीं सकदी। तुसी कहने हुन्ने हो कि वॉचिंग टीवी इज, तां कह दो वॉचिंग टीवी हैल्प्स, तुसी हैल्प्स लाया। जीरंड दे नाल तां सिंगुलर वर्ब लगदी हुंदी हमेशा, जीरंड दे नाल थर्ड फॉर्म नहीं लग सकदी हुंदी कदे। ए स्ट्रक्चर होर आ लैंग्वेज दे विच, हुण इहदी स्ट्रक्चर नोट कर लो। हैविंग तो बाद चो हमेशा थर्ड फॉर्म लगूगी, कदे भी सैकेंड या फर्स्ट फॉर्म वाला एससीएस एक कदे भी नहीं लग सकती। हैविंग तो बाद चो थर्ड फॉर्म, बाद चो जो भी इतने वर्ड वगैरह लिखने, बाद चो कोमा आपां पावांगे जी, ते बाद चो बाकी टेंस भी जिहड़ा होगा जी वो हैज हैव तो बाद चो थर्ड फॉर्म नाल होगा जी, हैज हैव तो बाद चो थर्ड फॉर्म नाल जी। ते ए जिहड़ी सेंटेंस रिप्रेजेंट करदा हुंदा ए कम डन हो चुका वा, राइटर ने कहा जी मैं अपने बच्चे नाल काम कर चुका वा पास्ट विच, ते मैनू ये चीज सीखण नू मिल चुकी है, यानी कि ये काम डन हो चुका पास्ट विच। तुसी कहना होवे के जी डिनर करन तो बाद चो, यानी कि डिनर करन तो बाद चो मैं ते मेरी सिस्टर असी पार्क जल, यानी कि जावड़ियां सीगियां। तुसी पास्ट दी गल करी जाने हो, कोई डे दी कोई दिन दी जो भी, तो तुसी कह रहे हो कि जी हैविंग Having eaten dinner, हम तो कहोगे we went to, second sentence भी past दे विच होया जी, तां यानी कि डिनर लैन तो बाद चो असी पार्क विच चल गईयां सीगियां, तां जिहड़ा ये चीज है जीरंड नहीं, वैसे देखण तो जीरंड लग रही है। समझ लग गई जी सर, क्लीयर है जी ये चीज जी? हाँ जी। ते टास्क टू दे विच मैनूं बाकी सारे बच्चे दस दो जी, यस और नो, सारा क्लीयर है जी? नहीं लिख रहे समझ लो कोई प्रॉब्लम नहीं है चीज की जी। रन ऑन सेंटेंस का मतलब क्यों है, मैं बच्चों के क्यों लिखिया, क्योंकि वह बच्चे सेंटेंस गांह दी गांह जिवें रीडिंग का पहला सेंटेंस सीगा कॉमे ला के गांह दी गांह वधाई जाना, विच दैट दो दो तीन तीन वारी यूज कर जाना, तो उस चीज तो तुसी बचना है जी। अग्गे पता ही सारे मैनू यस और नो दस दो सारे, क्लीयर है जी सारे? यस सर। ठीक है जी। हाँ जी, किसी कोई डाउट होवे जी, किसी जो कोई डाउट है तो वो पूछ लो। कल तो अज जो मॉक टेस्ट होगा जी 9 o'clock स्टार्ट होगा सुबह, तो मैं 9 o'clock तो सब तो पहला राइटिंग टास्क 1 राइटिंग टास्क 2 भेजूंगा। सब तो पहले तुसी राइटिंग करनी, सारे नु क्लियर है जी? कल पहले मॉर्निंग राइटिंग स्टार्ट हो, ठीक है? हां जी सर। हां जी दसो जी, इन केस अपन मॉर्निंग मॉक टेस्ट दा ना कर पाइए तां इवनिंग तक कर सकते हो? शाम नु भी कर सकदे हो, करन नु तुसी वैसे संडे भी कर सकदे हो, कोई प्रॉब्लम नहीं, बट जदों भी तुसी मॉक टेस्ट स्टार्ट कीता तुसी चलदे हुए मॉक टेस्ट विच ब्रेक ना लियो, क्योंकि मॉक टेस्ट का मीनिंग के राइटिंग कीती सिर्फ 2 मिनट की ब्रेक नाल दी नाल ही रीडिंग कर लियो, सिर्फ 2 मिनट की ब्रेक नाल दी नाल ही लिसनिंग कर लियो जदों भी तुसी स्टार्ट कीता। जे तुसी मॉर्निंग स्टार्ट ना कीता, शाम नू कर लिया 2 बजे कर लिया, तो 2 to 4:30 बजे तक कंटिन्यू सिटिंग बनानी। जे तुसी कल नू मॉक टेस्ट दे ही नहीं सकते, संडे सोच रहे हो, जदों भी मॉक टेस्ट शुरू तो बस चीज का ध्यान रखना, क्लीयर है जी सर? ये चीज बट कंटिन्यू चीज करया करो जी। कंटिन्यू नाल की हुंदा, मैं तुहानूं इक चीज दसदा, इक निक्की जी चीज तुहाडी जिहड़ी हैल्प भी करूगी। ओके हां जी, देखो चीज नूं ध्यान च रखियो जी, कंटिन्यू मॉक टेस्ट दा मतलब की आ, ते फाइनल दा इह सब तों ज्यादा वीक पॉइंट। तुसीं मेरे नाल किन्ने, तुसीं मेरे नाल यानी कि इह गल नाल सहमत हो कि जे बाय चांस फाइनल च जे तुहाडा पेपर फाइनल दा वक्रे वक्रे दिन हुंदा तां तुहानूं कुछ लगदा वी की बैंड स्कोर ज्यादा होया करने सी पर बच्चे दे, यस ऑर नो? जे वक्रे वक्रे दिन हुंदा मंगलवार हुंदी, लिसनिंग बुधवार हुंदी, सही है जी? यस बिल्कुल जी,
ਬੈਂਡ ਸਕੋਰ ਵੱਧ ਹੋਇਆ ਕਰਨੇ ਸੀਗੇ ਜੀ, ਜਾਂ ਜੇ ਰੀਡਿੰਗ ਸੁਬਹਾ ਹੁੰਦੀ 9 to 10 ਤੇ ਰਾਈਟਿੰਗ ਹੁੰਦੀ ਸ਼ਾਮ ਨੂੰ 2 to 3। ਬਿਲਕੁਲ ਜੀ, ਜੇ ਵਿੱਚ ਘੰਟੇ ਦੀ ਬ੍ਰੇਕ ਵੀ ਪੈ ਜਾਂਦੀ ਤਾਂ ਬੈਂਡ ਸਕੋਰ ਦਾ ਫਰਕ ਪੈਣ ਲੱਗ ਜਾਣਾ ਸੀਗਾ ਜੀ, ਕਿਉਂਕਿ ਮੈਂ ਨੀ ਕਹਿ ਰਿਹਾ, ਇਹ ਮੈਡੀਕਲ ਸਾਇੰਸ ਕਹਿ ਰਹੀ ਹੈ ਜੀ। ਜਦੋਂ ਤੁਸੀਂ ਕਿਸੇ ਮੰਨ ਕੇ ਚੱਲੋ, ਮੰਨ ਕੇ ਚੱਲੋ ਜਿਹੜੀ ਤੁਸੀਂ ਆ ਫੀਲਡ ਵਿੱਚ ਤੁਸੀਂ ਕੀ ਕੀਤਾ, ਮੰਨ ਕੇ ਚੱਲੋ ਤੁਸੀਂ ਸਭ ਤੋਂ ਪਹਿਲਾਂ ਰੀਡਿੰਗ ਰੱਖ ਲਈ ਆਪਣੇ ਮੂਹਰੇ ਚ, ਰੀਡਿੰਗ ਰੱਖ ਲਈ ਜੀ, 1 hour ਦਾ ਟਾਈਮ ਦਿੱਤਾ, ਵੋਕੈਬੂਲਰੀ ਸੈਂਟੈਂਸਸ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ ਵਾ ਜੀ, ਤੁਸੀਂ ਹੁਣ ਸੋਲਵ ਕਰਨ ਲੱਗੇ ਜੀ, ਕੰਟੀਨਿਊ ਕਰਨਾ ਤੁਸੀਂ, ਤੁਹਾਨੂੰ ਇੱਕ ਸਿੰਗਲ ਸੈਕਿੰਡ ਦੀ ਵੀ ਬ੍ਰੇਕ ਨਹੀਂ ਗੀ ਵਿੱਚ, ਤੁਹਾਨੂੰ ਖੁਦ ਨੂੰ ਪਤਾ ਇਹ ਗੱਲ। ਤਾਂ ਜਦੋਂ ਤੁਹਾਡਾ ਬ੍ਰੇਨ ਸਭ ਤੋਂ ਪਹਿਲਾਂ, ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਹੁੰਦਾ ਕਿ ਹਿਊਮਨ ਬਾਡੀ ਵੀ ਜਾਣੀ ਕਿ ਫੋਨ ਦੇ ਵਾਂਗੂ ਆ, 100% ਚਾਰਜ ਹੋ ਤੁਸੀਂ, 100% ਚਾਰਜ ਹੋ ਤੇ ਬੈਟਰੀ ਹੌਲੀ ਹੌਲੀ ਉਹਨੂੰ ਲੋ ਹੋਣ ਲੱਗ ਗਈ। ਆਪਣੇ ਮਾਇੰਡ ਚ ਸਾਰਿਆਂ ਨੇ ਵਿਜੁਅਲਾਈਜ਼ ਕਰਕੇ ਦੇਖੋ, ਤੁਸੀਂ ਰੀਡਿੰਗ ਕਰੀ ਜਾਂਦੇ ਹੋ ਤੇ ਬੈਟਰੀ ਹੁਣ ਘੱਟ ਰਹੀ ਆ, ਜਿਵੇਂ ਮੋਬਾਈਲ ਫੋਨ ਦੀ ਬੈਟਰੀ ਹੁੰਦੀ ਹੈ ਨਾ, 70% ਤੋਂ 65 ਰਹਿ ਗਈ, 65 ਤੋਂ 60 ਰਹਿ ਗਈ, ਤੁਸੀਂ ਰੀਡਿੰਗ ਕਰੀ ਜਾਂਦੇ ਹੋ ਬੈਟਰੀ ਘੱਟ ਰਹੀ ਆ। ਤਾਂ 1 hour ਤੋਂ ਬਾਅਦ ਚੋਂ ਕਮ ਸੇ ਕਮ ਹੁਣ ਬੈਟਰੀ ਕਾਫੀ ਜ਼ਿਆਦਾ ਘੱਟ ਗਈ ਜੀ, ਕਿਉਂਕਿ ਫੋਨ ਹੋ ਮੰਨ ਕੇ ਚੱਲੋ ਤੁਸੀਂ ਮੋਬਾਈਲ ਫੋਨ, ਤੇ ਕੰਟੀਨਿਊ ਵਰਕ ਕਰ ਰਹੇ ਹੋ ਤੁਸੀਂ, ਮੋਬਾਈਲ ਫੋਨ ਨੂੰ ਕੰਟੀਨਿਊ ਚਲਾਓ, ਲੈਪਟਾਪ ਨੂੰ ਕੰਟੀਨਿਊ ਚਲਾਓ, ਗਰਮ ਹੋ ਜਾਂਦਾ ਵਾ ਜੋ ਉਹਦੇ ਸਰਕਿਟ ਆ ਵਿੱਚ ਵਾਲੇ ਨੀਚੇ, ਜੇ ਤੁਸੀਂ ਹੱਥ ਲਾ ਕੇ ਦੇਖੋ ਲੈਪਟਾਪ ਦੇ, ਉਹ ਗਰਮ ਹੋ ਜਾਂਦਾ ਵਾ। ਹਿਊਮਨ ਬ੍ਰੇਨ ਵੀ ਪਿਛਲੇ 1 hour ਤੋਂ ਰੀਡਿੰਗ ਕੰਟੀਨਿਊ ਵਿਦਆਊਟ ਐਨੀ ਬ੍ਰੇਕ ਕਰੀ ਜਾਂਦਾ, ਜਿਹੜਾ ਬਲੱਡ ਫਲੋ ਆ ਉਹ ਥੋੜਾ ਜਿਹਾ ਤੇਜ਼ ਹੋ ਗਿਆ, ਹੁਣ ਜੋ ਮਾਇੰਡ ਆ ਉਹ ਪਹਿਲਾਂ ਨਾਲੋਂ ਗਰਮ ਹੋਇਆ ਪਿਆ ਥੋੜਾ ਜਿਹਾ ਜੀ, ਬੈਟਰੀ ਲੋ ਹੋਈ ਜਾਂਦੀ ਹੈ ਜੀ। ਤਾਂ ਬਾਅਦ ਚੋਂ ਰੀਡਿੰਗ ਤੁਹਾਡੇ ਤੋਂ ਲੈ ਕੇ ਨਾਲ ਦੀ ਨਾਲ ਹੀ ਸਾਹਮਣੇ ਰੱਖਤੀ ਰਾਈਟਿੰਗ ਲੈਂਗੁਏਜ, ਫੇਰ ਆ ਗਈ 2 minutes ਦੀ ਬ੍ਰੇਕ, ਤਾਂ ਹੁਣ ਫੇਰ ਹੁਣ ਰਾਈਟਿੰਗ ਤੇ ਮੱਥਾ ਵੱਜ ਰਿਹਾ, ਵਰਡਸ ਉੱਚ ਜਾ ਰਹੇ, ਕੋਲੋਕੇਸ਼ਨਾਂ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਬੈਟਰੀ ਲਗਾਤਾਰ ਲੋ ਹੁੰਦੀ ਜਾ ਰਹੀ ਹੈ ਜੀ। ਯਾਨੀ ਕਿ ਮੰਨ ਕੇ ਚੱਲੋ ਬੈਟਰੀ 90% ਤੋਂ ਸਟਾਰਟ ਹੋਈ ਸੀ, ਰੀਡਿੰਗ ਕਰਕੇ 60% ਬਚੀ ਸੀ, ਰਾਈਟਿੰਗ ਤੇ ਕਿੰਨੀ ਹੁਣ 30% ਜੀ, ਬ੍ਰੇਕ ਵਿੱਚ ਕੋਈ ਨੀ, ਲਗਾਤਾਰ ਉਹ ਚੀਜ਼ ਯੂਜ ਹੋ ਰਹੀ ਆ। ਲੈਪਟਾਪ ਮੰਨ ਕੇ ਲਓ 3 hours ਤੋਂ ਸਵਿਚ ਆਉਣਾ, ਹਿਊਮਨ ਬ੍ਰੇਨ ਵੀ ਲਿਸਨਿੰਗ ਤਿੱਕਰ ਜਾਂਦਿਆਂ ਜਾਂਦਿਆਂ ਬ੍ਰੇਨ ਫੈਡ ਅਪ ਹੋ ਜਾਣਾ ਬਹੁਤ ਜ਼ਿਆਦੇ, ਕਿਉਂਕਿ ਦੇਖੋ ਨਾ ਜੇ ਯਾਨੀ ਕਿ ਮੋਬਾਈਲ ਫੋਨ ਬਹੁਤ ਜ਼ਿਆਦਾ ਗਰਮ ਹੋ ਗਿਆ, ਲੋ ਹੋ ਗਿਆ ਹਿਊਮਨ ਬ੍ਰੇਨ ਵੀ, ਤੇ ਬੈਟਰੀ ਵੀ ਬਹੁਤ ਜ਼ਿਆਦਾ ਘੱਟ ਚੁੱਕੀ ਆ। ਹੁਣ ਜਿਹੜੀ ਪਾਵਰ ਰੀਡਿੰਗ ਕਰਨ ਵੇਲੇ ਸੀਗੀ, 90% ਬੈਟਰੀ ਲੈ ਕੇ ਬੈਠੇ ਸੀਗੇ ਤੁਸੀਂ ਰੀਡਿੰਗ ਕਰਨ ਵੇਲੇ, ਜਿਹੜੀ ਤਾਕਤ ਜਿਹੜੀ ਐਨਰਜੀ ਸੀਗੀ ਉਹ ਸੇਮ ਐਨਰਜੀ ਲਿਸਨਿੰਗ ਦੇ ਵਿੱਚ ਹੋ ਹੀ ਨਹੀਂ ਸਕਦੀ, ਕੈਲਰੀਜ਼ ਬਰਨ ਹੋ ਗਈਆਂ। ਮੇਨ ਫਰਕ ਇੱਕ ਆ, ਫੋਨ ਦੇ ਵਿੱਚ ਇਲੈਕਟ੍ਰੀਸਿਟੀ ਬਰਨ ਹੁੰਦੀ ਆ, ਤੁਹਾਡੇ ਵਿੱਚ ਜਿਹੜਾ ਤੁਸੀਂ ਫੂਡ ਖਾ ਕੇ ਗਏ ਹੋ ਜਿਹੜੀ ਐਨਰਜੀ ਆ ਉਹ ਬਰਨ ਹੋਈ ਜਾਂਦੀ ਆ ਜੀ। ਤਾਂ ਲਿਸਨਿੰਗ ਦੇ ਵਿੱਚ ਕਿਤੇ ਨਾ ਕਿਤੇ ਹੁਣ ਡੀਫੋਕਸ ਹੋਊਗੇ, ਫਿਰ ਕੰਸੈਂਟਰੇਸ਼ਨ ਛੁੱਟੂਗਾ, ਇਹ ਚੀਜ਼। ਤੇ 2 ਤੇ ਜਦੋਂ ਤੁਸੀਂ ਇੱਕ ਸੇਮ ਚੀਜ਼ ਹੀ ਕਰੀ ਜਾਂਦੇ ਹੋ ਲਗਾਤਾਰ, ਜਦੋਂ ਤੁਸੀਂ 15 minutes ਫਿਰ ਹਾਫ ਐਨ ਆਵਰ, 40 minutes, 45 minutes, ਬ੍ਰੇਨ ਦੇ ਵਿੱਚ ਇੱਕ ਕੈਮੀਕਲ ਰਿਲੀਜ਼ ਹੋਣ ਲੱਗ ਜਾਂਦਾ ਜੀ। ਜਦੋਂ ਤੁਸੀਂ ਕੰਮ ਨੂੰ ਇੱਕ ਨੂੰ ਕੰਟੀਨਿਊ ਲਗਾਤਾਰ ਕਰੀ ਜਾਂਦੇ ਹੋ ਨੋਨ ਸਟੋਪ, ਬ੍ਰੇਨ ਦੇ ਵਿੱਚ ਇੱਕ ਕੈਮੀਕਲ ਰਿਲੀਜ਼ ਹੋਣ ਲੱਗ ਜਾਂਦਾ, ਉਹ ਜ਼ਿਆਦਾ ਵਧਣ ਲੱਗ ਜਾਂਦਾ ਕੈਮੀਕਲ। ਜਦੋਂ ਕੈਮੀਕਲ ਜ਼ਿਆਦਾ ਵਧਣ ਲੱਗ ਗਿਆ ਤਾਂ ਜਿਹਦੇ ਨਾਲ ਆਪਾਂ ਫੈਡ ਅਪ, ਜੋ ਹੁਣ ਆਪਾਂ ਨੂੰ ਆਪਣਾ ਤੋਂ ਕਿ ਜੀ ਕਰਦਾ ਹੁੰਦਾ ਮੈਂ ਹੁਣ ਛੱਡ ਦੇਵਾਂ ਚੀਜ਼, ਉਹ ਕੈਮੀਕਲ ਬ੍ਰੇਨ ਨੂੰ ਕੀ ਕਹਿੰਦਾ ਹੁੰਦਾ ਕਿ ਬਸ ਕਰ ਹੁਣ, ਬਈ ਹਟ ਜਾ ਹੁਣ। ਇਹ ਜਿਹੜਾ ਸਿਗਨਲ ਹੁੰਦਾ ਇਹ ਕਿੱਥੋਂ ਹੁੰਦਾ ਵਾ, ਇਹ ਬ੍ਰੇਨ ਤੋਂ ਹੀ ਤਾਂ ਹੁੰਦਾ। ਜੋ ਤੁਸੀਂ ਪੜ੍ਹਨ ਬੈਠੇ ਹੋ ਹੋਣੀ, ਹਾਲੇ ਤੁਹਾਨੂੰ 20 minutes ਹੋਇਆ, ਹਾਲੇ ਤੁਹਾਨੂੰ ਕੋਈ ਫਰਕ ਨੀ ਪਿਆ, 25 minutes ਹੋ ਗਏ, 30 minutes ਹੋ ਗਏ, 35 minutes ਤੇ ਤੁਹਾਡੇ ਬ੍ਰੇਨ ਦੇ ਵਿੱਚ ਕੈਮੀਕਲ ਰਿਲੀਜ਼ ਹੋ ਗਿਆ ਮਾੜਾ ਜਿਹਾ। ਉਹ ਤੁਹਾਨੂੰ ਕੀ ਕਹਿਣ ਆਇਆ ਵਾ ਕਿ 35 minutes ਹੋ ਗਏ, ਬਹੁਤ ਟਾਈਮ ਹੋ ਗਿਆ, ਹੁਣ ਹਟ ਜਾ, ਹੁਣ ਥੋੜਾ ਜਿਹਾ ਰਿਲੈਕਸੇਸ਼ਨ, ਬ੍ਰੇਨ ਗਰਮ ਹੋਇਆ ਪਿਆ, ਉਹ ਕੈਮੀਕਲ ਸਿਗਨਲ ਦੇ ਰਿਹਾ ਵਾ ਕਿ ਥੋੜਾ ਜਿਹਾ ਸਾਹ ਲੈ ਲਓ ਹੁਣ। ਤੁਸੀਂ ਸਪੋਜ਼ ਕਰਕੇ ਦੇਖੋ ਕਿ ਤੁਸੀਂ ਫਾਈਨਲ ਦੇ ਵਿੱਚ ਲਗਾਤਾਰ 2.5 to 3 hours ਬਹਿਣਾ ਵਾ, ਤੇ ਜੇ ਉਹ ਚੀਜ਼ ਦੀ ਹੈਬਿਟ ਤੁਸੀਂ ਜੇ ਪਹਿਲਾਂ ਪਾਈ ਹੋਊਗੀ, ਜੇ ਸਿਟਿੰਗ ਪਹਿਲਾਂ ਜੇ ਹੋਊਗੀ ਤੁਹਾਡੀ ਪਹਿਲਾਂ, ਫਿਰ ਤੁਸੀਂ ਉਹ ਚੀਜ਼ ਨੂੰ ਟੋਲਰੇਟ ਕਰ ਸਕੋਗੇ ਫਾਈਨਲ ਦੇ ਵਿੱਚ। ਤੇ ਨਹੀਂ ਤਾਂ ਕਮ ਸੇ ਕਮ ਜਦੋਂ 2.5 hours ਲਗਾਤਾਰ ਹੋ ਗਏ ਤੇ ਬ੍ਰੇਨ ਦੇ ਵਿੱਚ ਉਹ ਕੈਮੀਕਲ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਰਿਲੀਜ਼ ਹੋ ਗਿਆ ਹੋਣਾ, ਉਹ ਤੁਹਾਨੂੰ ਵਾਰੀ ਵਾਰੀ ਹੁਣ ਡਿਸਟਰੈਕਟ ਕਰੂਗਾ। ਹੁਣ ਤੁਸੀਂ ਟਾਇਰਡ ਹੋ ਗਏ, ਥੱਕ ਗਏ, ਬੈਟਰੀ ਲੋ ਹੋ ਗਈ, ਉਹ ਚੀਜ਼ ਨੂੰ ਜੇ ਤੁਸੀਂ ਸੈਚਰਡੇ ਯਾਨੀ ਕਿ ਹੋਮ ਚ ਆਪਣੇ ਚ ਕਰਦੇ ਹੋ, ਜਿਵੇਂ ਮੌਕ ਟੈਸਟ ਕਰਨ ਲੱਗੇ ਸਿਟਿੰਗ ਬਣਾਉਂਦੇ ਹੋ,
ਤਾਂ ਉਹ ਕੈਮੀਕਲ ਤੁਹਾਡੇ ਕੱਲ ਹੀ ਰਿਲੀਜ਼ ਹੋ ਜਾਣਾ ਵਾ ਜੀ, ਤਾਂ ਕਮ ਸੇ ਕਮ ਤੁਸੀਂ ਉਹਨੂੰ ਟੋਲਰੇਟ ਕਰਨਾ ਸਿੱਖ ਜਾਓ। ਜਦੋਂ ਕੋਈ ਵੀ ਇੱਕ ਸਿੰਗਲ ਕੰਮ ਨੂੰ ਲਗਾਤਾਰ ਵਿਦਾਊਟ ਯਾਨੀ ਕਿ ਬ੍ਰੇਕ ਕੀਤਾ ਜਾਂਦਾ ਵਾ, ਤਾਂ ਹਿਊਮਨ ਬ੍ਰੇਨ ਦੇ ਵਿੱਚ ਕੈਮੀਕਲ ਕਾਫੀ ਤਰ੍ਹਾਂ ਦੇ ਰਿਲੀਜ਼ ਹੋਣ ਲੱਗ ਜਾਂਦੇ ਆ, ਜੋ ਹਿਊਮਨ ਬ੍ਰੇਨ ਨੂੰ ਕਹਿੰਦੇ ਆ ਕਿ ਹੁਣ ਬ੍ਰੇਕ ਲਿੱਤੀ ਜਾਵੇ, ਹੁਣ ਬਸ ਕੰਮ ਖਤਮ ਆ ਪੂਰਾ। ਤੇ ਜੇ ਉਹ ਮੰਨ ਕੇ ਚੱਲੋ ਹੁਣ ਇਹ ਤੁਹਾਨੂੰ ਇੱਕ ਤੁਹਾਨੂੰ ਹੋਰ ਸੋਲੂਸ਼ਨ ਮਿਲ ਗਿਆ ਹੋਊਗਾ, ਤਾਂ ਹੀ ਹਰ ਇੱਕ ਬੰਦਾ ਹੁਣ ਦੇ ਸਮੇਂ ਦੇ ਵਿੱਚ ਖੁਦ ਦੇ ਯਾਨੀ ਕਿ ਵਰਕ ਤੋਂ ਪਰੇਸ਼ਾਨ ਆ। ਖੁਦ ਦਾ ਵਰਕ ਕਿਸੇ ਨੂੰ ਕਿਉਂ ਨੀ ਯਾਨੀ ਕਿ ਲਾਈਕ ਕਰਦਾ ਕੋਈ ਪਰਸਨ, ਕਿਉਂਕਿ ਡੇਲੀ ਬੇਸਿਸ ਤੇ ਪਿਛਲੇ 5 ਸਾਲ ਤੋਂ ਸੇਮ ਐਕਟੀਵਿਟੀ ਹੋ ਰਹੀ ਆ। ਹੁਣ ਉਹ ਬ੍ਰੇਨ ਦੇ ਵਿੱਚ ਜਿਹੜਾ ਕੈਮੀਕਲ ਰਿਲੀਜ਼ ਹੁੰਦਾ ਵਾ, ਉਹ ਹੁਣ ਹਿਊਮਨ ਬ੍ਰੇਨ ਨੂੰ ਕਹੀ ਜਾਂਦਾ ਵਾ ਕਿ ਤੂੰ ਫੀਲਡ ਚੇਂਜ ਕਰ ਦੇ, ਵੀ ਤੂੰ ਕੋਈ ਹੁਣ ਹੋਰ ਵੇਖ ਦੁਨੀਆ 'ਚ। ਹੁਣ ਉਹਨੂੰ ਬੋਰ ਕਰਨ ਲੱਗ ਗਈ ਚੀਜ਼, ਬੋਰ ਜਿਹੜਾ ਤੁਸੀਂ ਕਹਿੰਦੇ ਨਾ ਮੈਂ ਬੋਰ ਹੋ ਗਿਆ, ਤੁਸੀਂ ਬੋਰ ਨਹੀਂ ਹੋਏ ਹੁੰਦੇ, ਤੁਹਾਡੇ ਬ੍ਰੇਨ ਦੇ ਵਿੱਚ ਇੱਕ ਕੈਮੀਕਲ ਰਿਲੀਜ਼ ਹੁੰਦਾ ਜੋ ਤੁਹਾਨੂੰ ਸਿਗਨਲ ਦੇ ਦਿੰਦਾ ਵਾ ਕਿ ਕੋਈ ਫਾਇਦਾ ਨਹੀਂ, ਬਸ ਛੱਡ ਦੇ। ਮੈਂ ਤਾਂ ਚਾਹੁੰਦਾ ਕਿ ਜਿਹੜਾ ਮੌਕ ਟੈਸਟ ਉਹ ਕੰਟੀਨਿਊ ਕਰਨਾ। ਹੁਣ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਹੁਣ ਤੁਸੀਂ ਕਹੋਗੇ ਵੀ ਕੀ ਸਰ ਕੈਮੀਕਲ ਫਿਰ ਡਰੋਬੈਕ ਹੈ ਇੱਕ? ਨਹੀਂ ਜੀ, ਤੁਸੀਂ ਹੁਣ ਮਾੜਾ ਸੋਚ ਕੇ ਦੇਖੋ ਕਿ ਜਿਹੜੀ ਆਪਣੀ ਦੁਨੀਆਂ ਤੇ ਮੰਨ ਕੇ ਲਓ ਕੋਈ ਸਾਇੰਟਿਸਟ ਹੋਏ ਆ, ਜੋ ਮਹਾਨ ਲੋਕ ਹੋਏ ਆ ਜਿਨ੍ਹਾਂ ਨੇ ਆਪਾਂ ਨੂੰ ਇਲੈਕਟ੍ਰੀਸਿਟੀ ਦੀ ਖੋਜ ਕੀਤੀ ਆ, ਉਹ ਲੋਕਾਂ ਦੇ ਬ੍ਰੇਨ ਦੇ ਵਿੱਚ ਵੀ ਇਹ ਸੇਮ ਕੈਮੀਕਲ ਯਾਨੀ ਕਿ ਪ੍ਰੋਡਿਊਸ ਹੁੰਦਾ ਸੀਗਾ। ਬਟ ਇਹ ਕੈਮੀਕਲ ਦੋ ਤਰੀਕਿਆਂ ਨਾਲ ਕੰਮ ਕਰਦਾ ਜੀ, ਇਹ ਕੈਮੀਕਲ ਦੋ ਤਰੀਕਿਆਂ ਨਾਲ ਕੰਮ ਕਰਦਾ। ਮੰਨ ਕੇ ਚੱਲੋ ਇਹ ਕੈਮੀਕਲ ਜਦੋਂ ਰਿਲੀਜ਼ ਹੋਇਆ, ਜਿਹੜੇ ਟਾਈਮ ਤੇ ਇਹ ਕੈਮੀਕਲ ਰਿਲੀਜ਼ ਹੋਇਆ, ਜਿਹੜਾ ਤਾਂ ਹਿਊਮਨ ਇਹ ਕੈਮੀਕਲ ਦੇ ਪਿੱਛੇ ਲੱਗ ਗਿਆ, ਜਿਹਨੇ ਤਾਂ ਮੰਨ ਕੇ ਲਓ ਬ੍ਰੇਨ ਚੋਂ ਸਿਗਨਲ ਆਇਆ ਕਿ ਬਸ 40 ਮਿੰਟ ਹੋ ਗਏ, ਚਲੋ ਹੁਣ ਬ੍ਰੇਕ ਲਿੱਤੀ ਜਾਵੇ, ਇਹ ਚੀਜ਼ ਤੁਹਾਡੇ ਉਹ ਕੈਮੀਕਲ ਨੇ ਕਹੀ ਹੈ ਤੁਹਾਨੂੰ, ਤੇ ਤੁਸੀਂ ਗੱਲ ਮੰਨ ਲਈ ਉਹਦੀ ਕਿ ਹਾਂ ਜੀ ਕਾਪੀ ਬੰਦ ਕਰਤੀ, ਮਤਲਬ ਕਿ ਤੁਸੀਂ ਉਹ ਕੈਮੀਕਲ ਨੂੰ ਜਾਨੀ ਕਿ ਸੈਪਟ ਕਰ ਲਿਆ, ਸਵੀਕਾਰ ਕਰ ਲਿਆ। ਹੁਣ ਇਹ ਯਾਨੀ ਕਿ ਹੈਗੀ ਆ ਯਾਨੀ ਕਿ ਫਸਟ ਪੋਸੀਬਿਲਿਟੀ। ਦੂਸਰੀ ਕੀ ਆ, ਸਾਇੰਟਿਸਟ ਲਾ ਲਓ, ਮਹਾਨ ਲੋਕ ਲਾ ਲਓ, ਉਹਨਾਂ ਨੇ ਕੀ ਕਿਹਾ ਵਾ, ਜਦੋਂ ਉਹਨਾਂ ਦੇ ਬ੍ਰੇਨ ਦੇ ਵਿੱਚ ਕੈਮੀਕਲ ਰਿਲੀਜ਼ ਹੁੰਦਾ ਸੀਗਾ, ਉਹ ਇਹਨੂੰ ਰਿਜੈਕਟ ਕਰਦੇ ਹੁੰਦੇ ਸੀਗੇ। ਯਾਨੀ ਕਿ ਬ੍ਰੇਨ ਦਾ ਸਿਗਨਲ ਆਇਆ ਕਿ ਜੀ ਬ੍ਰੇਕ ਲਿੱਤੀ ਜਾਵੇ, ਤੇ ਬਟ ਉਹ ਹੁਣ ਖੁਦ ਹੀ ਕਹਿ ਰਿਹਾ ਕਿ ਨਹੀਂ ਜੀ ਬ੍ਰੇਕ ਨਹੀਂ, ਹਲੇ ਮੈਂ ਆਹ ਚੀਜ਼ ਸੋਲਵ ਕਰਨ ਲਈ ਪਈ ਆ। ਤੇ ਮੈਡੀਕਲ ਸਾਇੰਸ ਨੇ ਇਹ ਕਿਹਾ ਵਾ ਕਿ ਜਦੋਂ ਇਹ ਕੈਮੀਕਲ ਰਿਲੀਜ਼ ਹੋਣ ਲੱਗ ਜੇ ਤੇ ਤੁਸੀਂ ਇਹ ਕੈਮੀਕਲ ਨੂੰ ਡਿਨਾਈ ਕਰਨ ਲੱਗ ਜਾਵੋ, ਜਦੋਂ ਇਹ ਰਿਲੀਜ਼ ਹੋਣ ਲੱਗ ਜੇ ਤੇ ਤੁਸੀਂ ਇਹਨੂੰ ਡਿਨਾਈ ਕਰਨ ਲੱਗ ਜਾਵੋ, ਫਿਰ ਇਹ ਕੈਮੀਕਲ ਜਿਹੜਾ ਹੈਗਾ ਵਾ ਉਹ ਰਿਲੀਜ਼ ਹੋਣੋਂ ਹਟ ਜਾਂਦਾ। ਤੇ ਜਦੋਂ ਇਹ ਰਿਲੀਜ਼ ਹੋਣੋਂ ਹਟ ਗਿਆ, ਜਿਹੜੀ ਚੀਜ਼ ਬਣ ਰਹੀ ਸੀਗੀ ਜਦੋਂ ਬਣਨੋਂ ਹੀ ਹਟ ਗਈ ਜਾਂ ਬਹੁਤ ਥੋੜੀ ਮਾਤਰਾ ਦੇ ਵਿੱਚ ਬਣਨ ਲੱਗ ਗਈ, ਹੁਣ ਪ੍ਰੋਬਲਮ ਸੋਰਟ ਆਊਟ ਹੋ ਗਈ। ਹੁਣ ਉਹੀ ਸਾਇੰਟਿਸਟ ਉਹੀ ਮਹਾਨ ਲੋਕ ਜਿਹੜੇ ਹੈਗੇ ਆ ਨੋਨ ਸਟੋਪ 10-10 ਘੰਟੇ ਲੱਗੇ ਰਹਿੰਦੇ ਹੁੰਦੇ ਸੀ, ਕਿਉਂ? ਕਿਉਂਕਿ ਕੈਮੀਕਲ ਬਣਨੋਂ ਹੀ ਹਟ ਗਿਆ ਉਹ ਬ੍ਰੇਨ ਦੇ ਵਿੱਚ। ਜਿਹੜਾ ਕੈਮੀਕਲ ਪਹਿਲਾਂ ਥੋੜੇ ਕੁ ਦਿਨ ਬ੍ਰੇਨ ਦੇ ਵਿੱਚ ਹੁੰਦਾ ਸੀਗਾ, ਪ੍ਰੋਡਿਊਸ ਕੇ ਹਟ ਜਾ, ਬ੍ਰੇਕ ਲਾ ਬ੍ਰੇਕ ਲਾ, ਜਦੋਂ ਕੈਮੀਕਲ ਬਣਿਆ ਡਿਨਾਈ ਕਰਤਾ, ਬਣਿਆ ਡਿਨਾਈ ਕਰਤਾ, ਤਾਂ ਉਹ ਹੁਣ ਬਹੁਤ ਜ਼ਿਆਦਾ ਯਾਨੀ ਕਿ ਥੋੜੀ ਮਾਤਰਾ ਵਿੱਚ ਹੋਣ ਲੱਗ ਗਿਆ ਜੀ। ਤਾਂ ਹੀ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਸਿਆਣੇ ਲੋਕ ਤੁਹਾਨੂੰ ਕਹਿੰਦੇ ਹੁੰਦੇ, ਇੱਕ ਕਹਾਵਤ ਆ ਪੰਜਾਬੀ ਦੇ ਵਿੱਚ ਕਿ ਕੋਈ ਵੀ ਕੰਮ ਆ ਜਿਹੜਾ ਉਹ ਮਨ ਮਾਰ ਕੇ ਕਰਨਾ ਪੈਂਦਾ, ਯਾਨੀ ਕਿ ਉਹ ਕੈਮੀਕਲ ਜਿਹੜਾ ਰਿਲੀਜ਼ ਹੋਇਆ ਵਾ ਉਹਨੂੰ ਮਾਰਨਾ ਪੈਂਦਾ ਵਾ ਥੋੜਾ ਜਿਹਾ, ਤੇ ਫਿਰ ਤੁਸੀਂ ਜਾ ਵੜਦੇ ਹੋ ਫਲੋ ਸਟੇਟ ਦੇ ਵਿੱਚ। ਜਿਹੜਾ ਪਰਸਨ ਨੇ ਕੈਮੀਕਲ ਨੂੰ ਡਿਨਾਈ ਕਰ ਦਿੰਦਾ ਵਾ, ਕੈਮੀਕਲ ਰਿਲੀਜ਼ ਹੋਇਆ, ਤੁਹਾਨੂੰ ਸਿਗਨਲ ਆਇਆ ਕਿ ਜੀ ਮੈਂ ਥੱਕ ਗਿਆ, ਬ੍ਰੇਕ ਲਿੱਤੀ ਜਾਵੇ, ਜੇ ਤਾਂ ਤੁਸੀਂ ਉਹਦੇ ਪਿੱਛੇ ਲੱਗ ਗਏ ਤਾਂ ਤੁਸੀਂ ਉਹ ਕੰਮ ਛੱਡ ਦੋਗੇ, ਗੇਮ ਓਵਰ। ਦੂਸਰਾ ਪਰਸਨ ਕਿਹੜਾ ਹੁੰਦਾ, ਜਿਹੜਾ ਡਿਨਾਈ ਕਰ ਦਿੰਦਾ, ਜਿਹੜਾ ਕਹਿੰਦਾ ਕਿ ਨਹੀਂ ਹਲੇ ਨਹੀਂ। ਤਾਂ ਇਹ ਜਿਹੜਾ ਕੈਮੀਕਲ ਹੈ ਹੌਲੀ ਹੌਲੀ ਘੱਟ ਬਣਨ ਲੱਗ ਜਾਂਦਾ ਤੇ ਪਰਸਨ ਜਾ ਵੜਦਾ ਫਲੋ ਸਟੇਟ ਦੇ ਵਿੱਚ। ਫਲੋ ਸਟੇਟ ਕਿਹਨੂੰ ਕਹਿੰਦੇ ਆ? ਫਲੋ ਸਟੇਟ ਯਾਨੀ ਕਿ ਕੰਮ ਕਰਨ ਦੀ ਉਹ ਸਟੇਟ ਹੁੰਦੀ ਆ ਕਿ ਗਲੀ ਦੇ ਵਿੱਚ ਭਾਵੇਂ ਬਾਅਦ ਚੋਂ ਬੰਬ ਵੀ ਕਿਉਂ ਨਾ ਫਟ ਜਾਵੇ, ਤੁਹਾਨੂੰ ਕੋਈ ਡਿਸਟਰੈਕਟ ਨਹੀਂ ਕਰ ਸਕਦਾ। ਤੁਸੀਂ ਕਈ ਪਰਸਨ ਦੇਖੇ ਹੋਣਗੇ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਬਾਹਰ ਕੌਣ ਰੌਲਾ ਪਾਈ ਜਾਂਦਾ, ਇੱਧਰ ਕੌਣ ਆ, ਇੱਧਰ ਕੌਣ ਆ, ਉਹ ਜਸਟ ਜੇ ਕਿਤਾਬ ਪੜ੍ਹੀ ਜਾਂਦੇ ਆ ਤਾਂ ਸਮਝ ਲਓ ਪੜ੍ਹੀ ਜਾਂਦੇ ਆ। ਦੁਨੀਆਂ ਦੀ ਕੋਈ ਤਾਕਤ ਕੋਈ ਰੋਕ ਹੀ ਨਹੀਂ ਸਕਦੀ ਕਿਤਾਬ ਪੜ੍ਹਨ ਤੋਂ। ਤਾਂ ਉਹ ਜਿਹੜੇ ਪਰਸਨ ਹੁੰਦੇ ਉਹ ਫਲੋ ਸਟੇਟ ਦੇ ਵਿੱਚ ਜਾ ਰਹਿੰਦੇ ਆ। ਤਾਂ ਇਹ ਹੈਬਿਟ ਇੱਕ ਬਹੁਤ ਵਧੀਆ, ਜੇ ਤੁਸੀਂ ਫਲੋ ਸਟੇਟ ਵਿੱਚ ਜਾ ਕੇ ਸਟੱਡੀ ਕਰਨ ਲੱਗ ਜਾਓ ਤਾਂ ਤੁਸੀਂ ਜਿਹੜੀ ਚੀਜ਼ 2 ਮੰਥ ਦੇ ਵਿੱਚ ਕਰਨੀ ਆ ਉਹ 15 ਡੇਜ਼ ਦੇ ਵਿੱਚ ਪੋਸੀਬਲ ਹੋ ਜਾਂਦੀ, ਕਿਉਂਕਿ ਫਲੋ ਸਟੇਟ ਵਿੱਚ ਜਾ ਕੇ ਚੀਜ਼ਾਂ ਨੂੰ ਸਮਝਣ ਦੀ ਜਿਹੜੀ ਕੈਪਾਬਿਲਿਟੀ ਆ ਉਹ ਹਿਊਮਨ ਮਾਇੰਡ ਦੀ 10 ਗੁਣਾ ਜ਼ਿਆਦਾ ਹੋ ਜਾਂਦੀ ਹੈ। ਇਹ ਚੀਜ਼ਾਂ ਸੀਗੀਆਂ ਥੋੜੀਆਂ ਜਿਹੀਆਂ ਕੰਮ ਦੀਆਂ। ਜਦੋਂ ਹੀ ਤੁਸੀਂ ਕੋਈ ਸਟੱਡੀ ਕਰਨ ਲੱਗੇ ਹੋ ਤੇ ਜਦੋਂ ਤੁਸੀਂ ਕਿਹਾ ਕਿ ਜੀ ਮੇਰਾ ਜੀ ਨਹੀਂ ਲੱਗਦਾ, ਇਹ ਤੁਸੀਂ ਨਹੀਂ ਕਹਿ ਰਹੇ, ਇਹ ਤੁਹਾਡੇ ਬ੍ਰੇਨ ਦੇ ਵਿੱਚ ਇੱਕ ਕੈਮੀਕਲ ਰਿਲੀਜ਼ ਹੋਇਆ ਵਾ ਜਿਹਨੇ ਤੁਹਾਨੂੰ ਸਿਗਨਲ ਦਿੱਤਾ ਵਾ ਕਿ ਬਸ ਕਰੋ ਹੁਣ ਥੱਕ ਗਏ ਹੋ।
ਹੁਣ ਤੁਹਾਡੀ ਮਰਜ਼ੀ ਆ, ਜਿਹੜਾ ਜਾਣੀ ਕਿ ਪਿੱਛੇ ਲੱਗ ਗਿਆ ਇਹਦੇ ਉਹ ਸਮਝ ਲਓ ਗੇਮ ਓਵਰ ਹੋ ਗਈ ਜੀ, ਤੇ ਜਿਹੜੇ ਪਰਸਨ ਨੇ ਕੈਮੀਕਲ ਨੂੰ ਡਿਨਾਈ ਕਰਤਾ ਉਹ ਸਮਝ ਲਓ ਫਿਰ ਫਲੋ ਸਟੇਟ ਦੇ ਵਿੱਚ ਹੌਲੀ ਹੌਲੀ ਜਾਣਾ ਸ਼ੁਰੂ ਹੋ ਜਾਊਗਾ, ਠੀਕ ਹੈ ਨਾ ਜੀ। ਤਾਂ ਕਰਕੇ ਮੌਕ ਟੈਸਟ ਜਿਹੜਾ ਹੈਗਾ ਵਾ ਉਹ ਕੰਟੀਨਿਊ ਕਰਨਾ ਤੁਸੀਂ, ਤਾਂ ਕਿ ਤੁਹਾਡਾ ਜਿਹੜਾ ਉਹ ਬੋਰਡਮ ਲੈਵਲ ਆ ਉਹ ਥੋੜਾ ਜਿਹਾ ਪੱਕ ਸਕੇ ਫਾਈਨਲ ਦੇ ਵਿੱਚ। ਕਲੀਅਰ ਆਈ ਸਰ ਇਹਨੂੰ? ਜੀ ਸਰ, ਠੀਕ ਹੈ ਜੀ ਸਰ। ਹਾਂਜੀ ਸਰ, ਆ ਦੇਖਿਓ ਜਿਹੜੀ ਮੈਂ ਗਰੁੱਪ ਚ ਇੱਕ ਫੋਟੋ ਭੇਜੀ ਆ ਉਹਦੇ ਚ ਆ ਦੈਟ ਤੋਂ ਬਾਅਦ ਕੋਮਾ ਲਾਇਆ ਹੋਇਆ, ਮੈਂ ਤੁਹਾਨੂੰ ਦੱਸਦਾ ਓਦਾਂ ਆਪਾਂ ਲਾਉਂਦੇ ਨੀ। ਸਰ ਆ ਫਸਟ ਪੈਰਾਗ੍ਰਾਫ ਹੈ ਨਾ, ਇਟ ਇਜ਼ ਕੰਸੀਡਰਡ ਬਾਏ ਸਮ ਦੈਟ, ਆਪਾਂ ਤਾਂ ਦੈਟ ਨਾਲ ਫਿਰ ਸਿੱਧਾ ਹੀ ਲਿਖ ਦਿੰਦੇ ਹੁੰਦੇ ਆ ਇਹ ਕੋਮਾ। ਤੁਸੀਂ ਜਿਹੜਾ ਇੱਥੋਂ ਟਾਸਕ ਤੋਂ ਚੱਕਿਆ ਨਾ, ਜੇ ਤੁਸੀਂ ਰਾਈਟਰ ਦੇਖੋ ਇਹ ਕਿਹਨੇ ਲਿਖਿਆ ਵਾ, ਤਾਂ ਤੁਸੀਂ ਰਾਈਟਰ ਦੇ ਬਾਰੇ ਸਰਚ ਕਰਕੇ ਦੇਖੋ, ਤੁਹਾਨੂੰ ਨੈਟ ਤੇ ਕੁਝ ਨਹੀਂ ਮਿਲਣਾ ਉਹ ਰਾਈਟਰ ਦਾ, ਠੀਕ ਹੈ ਜੀ। ਤੇ ਸਰ ਇਹ ਵੀ ਦੇਖਿਓ ਦੂਜੇ ਪੈਰਾਗ੍ਰਾਫ ਚ ਵੀ ਦੂਸਰੀ ਲਾਈਨ ਵੀ ਕੋਸ ਤੋਂ ਬਾਅਦ ਵੀ ਲਾਇਆ, ਇਹ ਵੀ ਗਲਤ ਹੈ ਨਾ? ਹਾਂਜੀ ਬਿਲਕੁਲ ਇਹ ਗਲਤ ਆ। ਮੈਂ ਤੁਹਾਨੂੰ ਇੱਕ ਸ਼ਾਇਦ ਤੁਸੀਂ ਨਿਊ ਸਟੂਡੈਂਟ ਹੋ, ਮੈਂ ਸਾਰਿਆਂ ਨੂੰ ਰਿਪੀਟ ਕਰ ਦਿੰਦਾ ਵਾ ਕਿ ਜਿਹੜੀਆਂ ਨੈਟ ਦੇ ਉੱਪਰ ਜੀ ਜਾਣੀ ਕਿ ਵੈਬਸਾਈਟ ਮੰਨ ਕੇ ਚੱਲੋ, ਇਹ ਜਿਹੜੀ ਵੀ ਵੈਬਸਾਈਟ ਤੁਸੀਂ ਜਿਵੇਂ writing9.com ਆਏ, ਠੀਕ ਆ, writing9.com ਤੇ ਤੁਸੀਂ ਮਾੜੀ ਜੀ ਸਰਚ ਕਰਕੇ ਦੇਖੋ ਕਿ writing9.com ਨੂੰ ਰਨ ਕੌਣ ਕਰ ਰਿਹਾ, ਕੀ ਇਹ ਕੋਈ ਟ੍ਰੇਨਰ ਆਇਲਸ ਦਾ ਜਾਂ ਇਹ ਕੌਣ ਆ, ਜਾਂ ਟਾਸਕ ਟੂ ਜਿਹੜੇ ਲਿਖੇ ਗਏ ਆ ਕੀ ਉਹ ਬੰਦੇ ਨੇ ਖੁਦ ਨੇ ਲਿਖੇ ਆ? ਜੇ ਤੁਸੀਂ ਦੇਖੋ ਤਾਂ ਰਾਈਟਿੰਗ ਟਾਸਕ ਟੂ ਦੇ ਨੀਚੇ ਬਾਏ ਲੈ ਕੇ ਕੋਈ ਹੋਰ ਨਾਮ ਲਿਖਿਆ ਪਿਆ, ਕੋਈ ਹੋਰ ਟਾਸਕ ਖੋਲੋਗੇ ਹੋਰ ਲਿਖਿਆ ਪਿਆ, ਜੇ ਬਦਲ ਬਦਲ ਕੇ ਨਾਮ ਇਹ ਵੈਬਸਾਈਟ ਤੇ ਆ, ਸਮਝ ਲਓ ਇਹ ਵੈਸੇ ਹੀ ਸਟੂਡੈਂਟਾਂ ਨੇ ਜਾਂ ਕਿਸੇ ਨੇ ਲੈ ਕੇ ਅਪਲੋਡ ਕੀਤੇ ਹੋਏ ਆ, ਤਾਂ ਇਹ ਜਾਣੀ ਕਿ ਜੈਨੂਨ ਨਹੀਂ ਹੈਗੇ। ਜੇ ਤੁਸੀਂ ਜੈਨੂਨ ਜੇ ਤੁਸੀਂ ਜੈਨੂਨ ਪਾਉਂਦੇ ਹੋ, ਸਿਰਫ ਦੋ ਆ ਸਾਈਮਨ ਤੇ ਲਿਜ਼, ਬਸ ਆ ਦੋਵਾਂ ਰਾਈਟਰਾਂ ਤੋਂ ਬਿਨਾਂ ਤੁਸੀਂ ਹੋਰ ਕਿਸੇ ਵੀ ਰਾਈਟਰ ਦਾ ਟਾਸਕ ਟੂ ਰੀਡ ਨਹੀਂ ਕਰਨਾ। ਜੇ ਕਰੋਗੇ ਤਾਂ ਤੁਹਾਨੂੰ ਉੱਥੇ ਪੰਕਚੁਏਸ਼ਨ ਪ੍ਰੋਬਲਮ ਮਿਲਣਗੀਆਂ ਬਹੁਤ ਜ਼ਿਆਦਾ, ਜੇ ਪੜੋਗੇ ਤਾਂ ਤੁਹਾਨੂੰ ਵਰਡ ਦਾ ਰੋਂਗ ਯੂਜ ਹੋਇਆ ਮਿਲੂਗਾ ਜੀ, ਤੇ ਜੇ ਤੁਸੀਂ ਪੜੋਗੇ ਤਾਂ ਤੁਹਾਨੂੰ ਹੋਰ ਲੈਕਸੀਕਲ ਪ੍ਰੋਬਲਮ ਦੇ ਵਿੱਚ ਦਿੱਕਤ ਹੋ ਸਕਦੀ ਆ। ਤਾਂ ਜੇ ਤੁਸੀਂ ਆ ਦੋ ਰਾਈਟਰ ਪੜੋਗੇ ਸਾਈਮਨ ਤੇ ਲਿਜ਼, ਬਸ ਇਹ ਜੈਨੂਨ ਆ। ਤੁਸੀਂ ਮੈਨੂੰ ਸਾਈਮਨ ਦੇ ਟਾਸਕ ਟੂ ਦੇ ਵਿੱਚ ਕਿਸੇ ਦਿਨ ਦੈਟ ਨਾਲ ਕੋਮਾ ਹੋਇਆ ਲੱਗਿਆ ਦਿਖਾਇਓ, ਫਿਰ ਆਪਾਂ ਉਸ ਤੇ ਗੱਲ ਕਰਾਂਗੇ, ਜਾਂ ਬਿਕੋਜ਼ ਤੋਂ ਪਹਿਲਾਂ। ਪਰ ਜੇ ਤੁਸੀਂ ਕੋਈ ਹੋਰ ਵੈਬਸਾਈਟ ਤੋਂ ਲੈ ਕੇ ਆਓਗੇ, ਸੋ ਚੀਜ਼ ਜਿਹੜੀ ਹੈਗੀ ਉਹ ਸਟੂਡੈਂਟਾਂ ਦੀ ਅਪਲੋਡ ਕੀਤੀ ਹੋਈ ਹੈ। ਦੈਟ ਨਾਲ ਕੋਮਾ ਯੂਜ ਹੁੰਦਾ ਵਾ, ਬਟ ਉਹ ਡਿਪੈਂਡ ਕਰਦਾ ਕਿ ਦੈਟ ਕਿਹੜੇ ਤਰੀਕੇ ਨਾਲ ਯੂਜ ਹੋ ਰਿਹਾ ਵਾ। ਲੈਂਗੁਏਜ ਦੇ ਵਿੱਚ ਦੈਟ ਦੇ ਦੋ ਯੂਜ ਹੈ ਜੀ। ਇੱਕ ਤਾਂ ਯੂਜ ਹੈਗਾ ਵਾ ਰੈਲੇਟਿਵ ਪ੍ਰਨਾਊਨ, ਜੋ ਆਪਾਂ ਹੁਣੀ ਰੀਡਿੰਗ ਚੋਂ ਸਿੱਖਿਆ ਸੀਗਾ। ਦੂਸਰਾ ਦੈਟ ਕੰਮ ਹੁੰਦਾ ਕੰਜਕਸ਼ਨ ਦੇ ਤੌਰ ਤੇ ਕੰਮ ਆਉਂਦਾ ਜੀ। ਹੁਣ ਰੈਲੇਟਿਵ ਪ੍ਰਨਾਊਨ ਕਿੱਥੇ ਆ ਤੇ ਦੂਸਰਾ ਯੂਜ ਕਿੱਥੇ ਆ ਜੀ? ਰੈਲੇਟਿਵ ਪ੍ਰਨਾਊਨ ਦੇ ਵਿੱਚ ਕੋਮਾ ਲੱਗ ਸਕਦਾ, ਡੈਫੀਨੇਟਲੀ ਦੂਸਰੇ ਵਿੱਚ ਲੱਗ ਸਕਦਾ, ਕਿਤੇ ਵੀ ਨਹੀਂ। ਹੁਣ ਇਹ ਰਾਈਟਰ ਨੇ ਕਿਹੜੇ ਵਿੱਚ ਲਾਇਆ ਵਾ? ਆ ਦੂਸਰੇ ਯੂਜ ਚ ਕੋਮਾ ਲਾਈ ਜਾਂਦਾ, ਰੈਲੇਟਿਵ ਪ੍ਰਨਾਊਨ ਦੇ ਵਿੱਚ ਲਾਉਂਦਾ ਸਹੀ ਹੋ ਜਾਣਾ ਸੀ। ਹੁਣ ਇਹ ਚੀਜ਼ ਕਿਵੇਂ ਜੀ? ਮੰਨ ਕੇ ਚੱਲੋ ਜਦੋਂ ਮੈਂ ਕਿਹਾ ਸਮ ਪੀਪਲ ਥਿੰਕ ਦੈਟ, ਹੁਣ ਦੈਟ ਤੋਂ ਬਾਅਦ ਇੱਕ ਨਵਾਂ ਸੈਂਟੈਂਸ ਸਟਾਰਟ ਕਰੂੰਗਾ, ਦੈਟ ਮੋਬਾਈਲ ਫੋਨਸ। ਇੱਥੇ ਹੁਣ ਧਿਆਨ ਨਾਲ ਦੇਖਿਓ, ਦੈਟ ਦੋ ਸੈਂਟੈਂਸਾਂ ਨੂੰ ਜੋੜ ਰਿਹਾ ਵਾ, ਨਾ ਕਿ ਰੈਲੇਟਿਵ ਪ੍ਰਨਾਊਨ ਦੇ ਤੌਰ ਤੇ ਕੰਮ ਕਰ ਰਿਹਾ ਵਾ। ਤਾਂ ਕਰਕੇ ਇੱਥੇ ਕੌਮਾ ਕਿਤੇ ਵੀ ਨਹੀਂ ਲੱਗ ਸਕਦਾ। ਦੂਸਰੇ ਨੰਬਰ ਤੇ ਜੇ ਦੈਟ ਕਿਤੇ ਰੈਲੇਟਿਵ ਪ੍ਰਨਾਊਨ ਤੇ ਯੂਜ਼ ਹੋ ਜਾਵੇ, ਤੇ ਸ਼ਰਤ ਇਹ ਆ ਕਿ ਇਹ ਜਿਹੜੇ ਨਾਊਨ ਦੇ ਮੂਹਰੇ ਪਿਆ ਵਾ ਉਹ ਸਪੈਸਿਫਿਕ ਹੋਣਾ ਚਾਹੀਦਾ ਵਾ, ਫਿਰ ਉੱਥੇ ਕੌਮਾ ਲੱਗੂਗਾ ਜੀ। ਮੰਨ ਕੇ ਚੱਲੋ ਮੈਂ ਤੁਹਾਨੂੰ ਕਹਾਂ ਕਿ ਇੱਥੇ ਮੈਂ ਲਿਖਤਾ ਕਿ ਜਾਣੀ ਕਿ ਹਾਈਡਰੋਕਲੋਰੋ, ਹੁਣ ਕੌਮਾ ਲਾਊਂਗਾ, ਦੈਟ ਇਜ਼ ਟੋਕਸਿਸਿਨ, ਜੋ ਕਿ ਜ਼ਹਿਰ ਆ ਜੀ, ਜੋ ਮੈਂ ਇੱਥੇ ਲਿਖਣਾ ਚਾਹੁੰਦਾ। ਹੁਣ ਕੌਮਾ ਦੈਟ ਤੋਂ ਪਹਿਲਾਂ ਕਿਉਂ ਲਾਇਆ? ਇੱਥੇ ਰੈਲੇਟਿਵ ਪ੍ਰਨਾਊਨ ਆ ਤੇ ਹੁਣ ਇਹਦੇ ਮੂਹਰੇ ਸਪੈਸਿਫਿਕ ਨਾਊਨ ਪਿਆ ਵਾ, ਤਾਂ ਕੌਮਾ ਲਾਇਆ। ਜੇ ਮੈਂ ਵੈਸੇ ਹੀ ਲਿਖ ਦੇਵਾਂ ਟੇਬਲ ਦੈਟ, ਹੁਣ ਇੱਥੇ ਵੀ ਨਹੀਂ ਲੱਗਣਾ, ਕਿਉਂਕਿ ਟੇਬਲ ਕੋਈ ਸਪੈਸਿਫਿਕ, ਹਾਂਜੀ ਟੇਬਲ ਕਿਹੜਾ ਟੇਬਲ? ਟੇਬਲ ਤਾਂ ਬਹੁਤ ਆ ਦੁਨੀਆ ਤੇ, ਤਾਂ ਟੇਬਲ ਵਿੱਚ ਆਈ ਬੋਟ ਵਾਜ਼ ਨਾਟ ਚੀਪ, ਮੰਨ ਕੇ ਲੋ ਆਈ, ਹੁਣ ਵੀ ਕਿਤੇ ਨੀ ਕੌਮਾ ਆਉਣਾ ਜੀ। ਤਾਂ ਇਹ ਡਿਪੈਂਡ ਕਰਦਾ ਕਿ ਤੁਸੀਂ ਦੈਟ ਨੂੰ ਕਿਹੜੇ ਯੂਜ਼ ਤੇ। ਜੇ ਤੁਹਾਨੂੰ ਡੀਪ ਵਿੱਚ ਜਾ ਕੇ ਮੀਨਿੰਗ ਪਤਾ ਵਾ ਫਿਰ ਕੋਈ ਪ੍ਰੋਬਲਮ ਨਹੀਂ ਗੀ, ਬਟ ਜੇ ਤੁਸੀਂ ਵੈਸੇ ਟਾਸਕ ਪੜ੍ਹਦੇ ਹੋ ਫਿਰ ਦਿੱਕਤ ਆ ਜੀ। ਹੁਣ ਮੈਂ ਤੁਹਾਨੂੰ ਡੀਪ ਵਿੱਚ ਜਾ ਕੇ ਦੱਸਤਾ ਕਿ ਦੈਟ ਦੀ ਸਟੋਰੀ ਕੀ ਆ, ਲੈਂਗੁਏਜ ਦੇ ਵਿੱਚ ਦੈਟ ਦੀ ਦੋ ਤਰੀਕਿਆਂ ਨਾਲ ਸਟੋਰੀ ਆ। ਕੌਮਾ ਲੱਗੂਗਾ ਬਿਲਕੁਲ, ਕਿੱਥੇ ਲੱਗੂਗਾ? ਰੈਲੇਟਿਵ ਪ੍ਰਨਾਊਨ, ਬਟ ਰੈਲੇਟਿਵ ਪ੍ਰਨਾਊਨ ਦੇ ਵਿੱਚ ਵੀ ਤੁਹਾਡਾ ਨਾਊਨ ਸਪੈਸਿਫਿਕ ਹੋਣਾ ਚਾਹੀਦਾ ਵਾ, ਫਿਰ ਲੱਗੂਗਾ।
ਲੱਗਿਆ ਪਤਾ ਜੀ ਚੀਜ਼? ਵੈਸੇ ਵੀ ਕੋਈ ਨਾ ਟਾਸਕ ਪੜਿਆ ਕਰੋ, ਜਿਹੜੇ ਜੋ ਬਾਕੀ ਵੈਬਸਾਈਟ ਆ, ਜਸਟ ਸਾਈਮਨ ਤੇ ਲਿਜ਼ ਨੂੰ ਪੜੋ ਜੀ। ਜੇ ਤੁਸੀਂ ਰੈਂਡਮ ਬੈਠੇ ਟਾਸਕ ਪੜੀ ਜਾਓਗੇ ਟਾਸਕ 2, ਉਹ ਤੁਹਾਨੂੰ ਵੈਸੇ ਹੀ ਵੀ ਥੋੜਾ ਜਿਹਾ ਕਿ ਗਲਤ ਡਰਾਈਵ ਕਰਨਾ ਜੀ। ਲਿਜ਼ ਉਹੀ ਜਿਹੜੀ YouTube ਤੇ ਮੈਮ ਆਂਦੇ ਨੇ। ਹਾਂਜੀ ਹਾਂਜੀ ਬਿਲਕੁਲ, ਸਾਈਮਨ ਸਰ ਉਹਨਾਂ ਦੇ ਕੋਈ ਵੀ ਟਾਸਕ ਪੜ ਸਕਦੇ ਆ, ਉਹਨਾਂ ਦਾ ਮਤਲਬ ਸਾਰੇ ਅਵੇਲੇਬਲ ਹੁੰਦੇ ਆ ਉਹਨਾਂ ਦੇ ਵਿੱਚ। ਜੇ ਕੋਈ ਐਸਟੇਕ ਹੋਈ ਵੀ ਤਾਂ ਹੱਦ ਯਾਨੀ ਕਿ 2% ਹੋ ਸਕਦੀ 100 ਦੇ ਵਿੱਚੋਂ ਬਸ। ਜਿਵੇਂ ਸਾਈਮਨ ਨੇ ਫੋਰ ਐਗਜ਼ਾਮਪਲ ਲਿਆ ਸੀ, ਠੀਕ ਹੈ ਨਾ, ਬਹੁਤ ਸਰ ਹੈਲੋ। ਹਾਂਜੀ ਜੀ ਸਰਚ ਕੀਤਾ, ਆ ਦੇਖੋ ਪਹਿਲੇ ਨੰਬਰ ਤੇ ਜਿਹੜੀ ਵੈਬਸਾਈਟ ਪਈ ਆ simon.com, ਹੁਣ ਇਹ ਸਾਈਮਨ ਦੀ ਖੁਦ ਦੀ ਵੈਬਸਾਈਟ ਆ। ਮੈਂ ਕਲਿੱਕ ਕੀਤਾ ਜੀ ਇੱਥੇ, ਧਿਆਨ ਨਾਲ ਦੇਖਿਓ ਜੀ, ਤਾਂ ਕਲਿੱਕ ਕਰਨ ਤੋਂ ਬਾਅਦ ਆ ਜਿਹੜੀ ਵੈਬਸਾਈਟ ਆ, ਇਹ ਸਾਈਮਨ ਦੀ ਖੁਦ ਦੀ ਵੈਬਸਾਈਟ ਹੈ ਜੀ। ਆ ਦੇਖੋ ਆ ਤੁਹਾਡੇ ਸਾਹਮਣੇ ਟਾਸਕ ਲਿਖਿਆ ਪਿਆ ਸਾਈਮਨ ਦਾ ਜੀ। ਮੈਂ ਨੀਚੇ ਜਾ ਕੇ ਦੇਖੂੰਗਾ ਜੀ, ਨੀਚੇ ਜਾ ਕੇ ਤੁਸੀਂ ਜੇ ਧਿਆਨ ਨਾਲ ਦੇਖੋ ਤਾਂ ਬਹੁਤ ਤੁਹਾਨੂੰ ਜ਼ਿਆਦਾ ਜਾਣੀ ਕਿ ਦੇਖੋ ਇੱਕ ਹੋਰ ਟਾਸਕ ਮਿਲ ਜਾਣਾ ਸਾਈਮਨ ਦਾ। ਨੀਚੇ ਜਾ ਕੇ ਤੁਸੀਂ ਜਾਣੀ ਕਿ ਗਾਂਹ ਵਾਲੇ ਪੇਜ ਤੇ ਕਲਿੱਕ ਕਰ ਦਿਓ ਜੀ ਆਲੂ, ਤੇ ਗਾਂਹ ਵਾਲੇ ਪੇਜ ਤੇ ਕਲਿੱਕ ਕਰੋਗੇ ਸਾਈਮਨ ਦੇ ਹੋਰ ਟਾਸਕ ਖੁੱਲੇ ਆਉਣੇ ਆ ਜੀ। ਤੇ ਜੇ ਤੁਸੀਂ ਟਾਸਕ 1 ਚਾਹੁੰਦੇ ਹੋ ਸਾਈਮਨ ਦਾ, ਤਾਂ ਸਾਈਡ ਤੇ ਲਿਖਿਆ ਪਿਆ ਰਾਈਟਿੰਗ ਟਾਸਕ 1, ਟਾਸਕ 1 ਤੇ ਕਲਿੱਕ ਕਰੋ ਜੀ। ਡੇਲੀ ਬੇਸਿਸ ਤੇ ਕੁਝ ਨਾ ਕੁਝ ਸਮਝਾਇਆ ਹੁੰਦਾ ਜੀ ਇਹਦਾ, ਕਿਹੜੀ ਚੀਜ਼ ਕਿੱਥੇ ਯੂਜ਼ ਹੋਣੀ ਕਿੱਥੇ ਨਹੀਂ ਯੂਜ਼ ਹੋਣੀ, ਆ ਸਾਰਾ ਕੁਝ ਪੜ ਸਕਦੇ ਹੋ ਜੀ। ਸਿੱਧਾ ਹੀ ਪਹਿਲੇ ਨੰਬਰ ਤੇ ਸਰਚ ਮਾਰਨਾ ਸਾਈਮਨ ਟਾਸਕ 2, ਪਹਿਲੇ ਨੰਬਰ ਤੇ ਵੈਬਸਾਈਟ ਉੱਤੇ ਕਲਿੱਕ ਕਰ ਦਿਓ। ਹਾਂ ਕੋਈ ਫੇਕ ਹੋ ਜਾਣੀ ਕਿ ਹੋ ਸਕਦੀਆਂ, ਆਪਾਂ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਾਫੀ ਨਿਕਲੇ ਹੁੰਦੇ, ਆਪਾਂ ਚੈੱਕ ਕਰ ਲਓ। ਮੰਨ ਲਓ ਜੀ ਆਪਾਂ ਕੋਈ ਨੇਮ ਦੇ ਕੇ ਮਾਰ ਦੇਣਾ ਸਰਚ, ਹਾਂਜੀ ਆਦਾ ਜੀ, ਜਿਵੇਂ ਆਹ ਵਾਲਾ, ਜਿਵੇਂ ਆਹ ਵਾਲੀ ਹੋ ਗਈ ਬਿਲਕੁਲ। ਹਾਂ ਬਟ ਨੀਚੇ ਤਾਂ ਹੋਰ ਆ ਗਿਆ ਨਾ, ਜਿਵੇਂ ਸਟੂਡੋ ਸਾਈਮਨ, ਹਾਂਜੀ ਸਹੀ ਹੋ ਰਿਹਾ ਹੈ ਤਾਂ ਸਾਈਮਨ ਤਾਂ ਦੇਖੋ ਪਹਿਲੇ ਨੰਬਰ ਤੇ ਸਾਈਮਨ, ਹਾਂਜੀ ਬਸ ਨਹੀਂ ਨੀਚੇ ਬਸ ਪਹਿਲਾ ਸਾਈਮਨ ਟਾਸਕ 2 ਲਿਖ ਦਿਓ, ਬਸ ਪਹਿਲੇ ਨੰਬਰ ਤੇ ਵੈਬਸਾਈਟ ਪਈ। ਜਦੋਂ ਪਹਿਲੇ ਨੰਬਰ ਤੇ ਵੈਬਸਾਈਟ ਆ ਗਈ, ਤੁਸੀਂ ਆਪਣੀ ਹੋਮ ਸਕਰੀਨ ਤੇ ਸੇਵ ਕਰ ਲਓ, ਤਾਂ ਕਿ ਤੁਹਾਨੂੰ ਦੂਰੀ ਵਾਰੀ ਸਰਚ ਹੀ ਨਾ ਮਾਰਨੀ ਪਵੇ। ਵੈਬਸਾਈਟ ਹੋਮ ਸਕਰੀਨ ਤੇ ਹੋ ਜਾਂਦੀ ਹੈ ਨਾ ਸੇਵ, ਉਹ ਵਾਲਾ ਸਾਰਾ, ਤਾਂ ਬਸ ਹੋਮ ਸਕਰੀਨ ਤੇ ਸੇਵ ਕਰ ਲਿਓ ਮੋਬਾਈਲ ਦੀ, ਤਾਂ ਬਾਅਦ ਚੋਂ ਤੁਹਾਨੂੰ ਦੂਰੀ ਵਾਰੀ ਖੋਲਣ ਦੀ ਵੀ ਲੋੜ ਨਹੀਂ ਪੈਣੀ। ਤੇ ਸੇਮ ਤੁਸੀਂ ਜਿਹੜੀ ਮੈਂ ਤੁਹਾਨੂੰ ਦੂਸਰੀ ਰਾਈਟ ਰੱਖਿਆ ਜੀ, ਮੰਨ ਕੇ ਤੁਸੀਂ ਇੱਥੇ ਸਰਚ ਮਾਰਤਾ ਇਸ ਟਾਸਕ 2, ਇੱਥੇ ਵੀ ਜੇ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਪਹਿਲੇ ਨੰਬਰ ਤੇ ਵੈਬਸਾਈਟ ਜਿਹੜੀ ਆ ਉਹ ਦਿਖ ਜਾਣੀ। ਆਹ ਦੇਖੋ ਜੀ ਪਹਿਲੇ ਨੰਬਰ ਤੇ ਪਈ ਆ ਵੈਬਸਾਈਟ, ਇੱਥੇ ਵਿੱਚ ਜਾ ਕੇ ਤੁਹਾਨੂੰ ਸਟੇਟਮੈਂਟਾਂ ਵੀ ਕਾਫੀ ਮਿਲ ਸਕਦੀਆਂ ਵਾ, ਸਿੰਪਲ ਆਂਸਰ ਵੀ ਤੁਹਾਨੂੰ ਮਿਲ ਜਾਣੇ ਆ ਜਦੋਂ ਤੁਸੀਂ ਵੈਬਸਾਈਟ ਦੇਖੋਗੇ। ਆਹ ਦੇਖੋ ਧਿਆਨ ਨਾਲ ਰਾਈਟਿੰਗ ਲਿਖੀ ਪਈ ਆ, ਟਾਸਕ 2 ਲਿਖੇ ਪਏ ਆ, ਸਾਰਾ ਤੁਸੀਂ ਬਾਅਦ ਚੋਂ ਦੇਖ ਸਕਦੇ ਹੋ, ਬਹੁਤ ਧਿਆਨ ਨਾਲ। ਅੱਗੇ ਪਤਾ ਜੀ ਸਾਰਿਆਂ ਨੂੰ ਇਹ ਚੀਜ਼? ਓਕੇ ਜੀ ਸਰ, ਥੈਂਕ ਯੂ। ਠੀਕ ਹੈ ਜੀ, ਸਾਰਿਆਂ ਨੂੰ ਕਲੀਅਰ ਹੈ ਜੀ? ਜੀ ਸਰ, ਹਾਂਜੀ।